अज जो दुनिया भर के खास तौर पर वड्डी खबर पछमी देशों के चल रही है वो तो यही है जी कि इंग्लैंड की जो महाराणी है साढ़े मुल्क की भी है क्वीन एलिजाबेथ सैकेंड उन्हां दे घर पड़पोतरे ने जन्म लिया है जी। सो ये खबर जी बहुत वड्डी बना के किसी भी चैनल में तुसीं लगा लो यही गल्लां बातां हो रही हैं। सो क्यों क्योंकि बच्चे सारे घर जमते हैं सो लेकिन कि एक बच्चे का जमना इन्नी वड्डी गल होना अपने आप दे विच आपां किस्मत दियां भागां दियां गल्लां हमेशा करदे आं। कई लोग अपनी जिंदगी दे विच ज्यों जन्म हुंदा इस संसार दे विच जाण तक किस तरह मुशक्कत मेहनत करदे ने अपने आप नूं उतां लिजाण दे लई कुछ की कुछ नहीं वो करदे किन्ने किन्ने पापड़ वेले जांदे हन सख्त मेहनतां कीतियां जांदियां पर कुछ घराने अजे ने जिथे कि व्यक्ति का जन्म हो जाना ही सारा कुछ है कुछ नहीं करन दी लोड़। सो जन्म होने तो पहले ही दुनिया उड़ीक रही है जन्म होने तो बाद ये गल चलती रहनी है कि उन्हें मुल्क का राज भाग कदों संभालना है राजा कदों बनना है। सो सब कुछ हासिल है सो इहो जिहियां आत्मावां ये परमात्मा अकाल पुरख की कोई देन ही हुंदी है किसी इंसान नूं कि हां जी इस तरह का कह लो कि वो गोल्डन जां डायमंड रूपी जीवन लैके इस संसार दे विच आवे। सो महाराणी एलिजाबेथ उन्हां दे घर पड़पोतरे का होया जन्म। असी अज के प्रोग्राम विच एक तुहाडी सेवा दे विच विशेष गलबात करांगे उस गलबात दे लई साडे कोल विशेष मेहमान मौजूद हन उन्हां दे नाल असी तुहाडी जाण पहचान करवाउंदे हां। तो प्रोग्राम के दूसरे हिस्से दे विच असी सी के लिक्विडेशन दे सहयोग दे नाल जिस तरह के इस प्रोग्राम की परंपरा कि तुहाडी सेवा दे विच एक सवाल पेश करिया करदे हाँ उस सवाल का फिर तुसीं दिंदे हो जवाब सब तो पहला ठीक तो ढुकमां जे दे दिंदे हो तो फिर तुसीं जाया करदे हो सी के लिक्विडेशन ते तो उत्थों दिलकश तोहफा लैके आया करदे हो। साडा सवाल सिर्फ ना तो सवाल करन लई हुंदा है ते ना तुहानूं तोहफा देण लई हुंदा है लेकिन कि यह जरूर है कि उस सवाल दे विच कोई ना कोई तुहाडे लई काम की गल हुंदी है तुहाडे लई कोई ना कोई संदेश हुंदा है। सो इसे ही तरह का संदेश भरपूर सवाल अज फिर एक बार असी लैके तुहाडी सेवा च हाजिर हाँ तो आस करदे हां कि जदों जवाब देण दा टाइम आवेगा तो तुसीं फिर प्रोग्राम च आ जाओगे तो 647-7626-20 इस प्रोग्राम का टैलीफोन नंबर अगे चल के रहेगा। असीं कनेडा दे विच आउने आ बहुत चंगा जीवन मानण की आस दे विच पर लेकिन कि बहुत चंगा जीवन मानण की आस लैके जदों असीं आने आ ते बहुत चंगा जीवन मानण दे अनुकूल जदों लेकिन कि साढ़े काम नहीं रहिंदे ते फिर सानूं आस दे अनुसार वधिया बेहतर सुपनमई जीवन भी नहीं मिलता ते फिर बहुता समा नहीं लगता कि ये जो कनेडा वर्गी धरती जिथे बड़े आउण तों पहलां सुपने संजोए जांदे आ ते उह सुपने एक एक करके किरदे आ हत्थां दे विच्चों ही ते किस तरह फिर एक दिन ये मुल्क भी नरक लगन लग जांदा कसूर ते फिर कई वारी इधरों उधरों कनेडा दा हां जी जां इत्थों दे लोकां दा जां होर कईआं दा कढ़िया जांदा पर अक्सर अपने फेलियर ਦਾ ਜੋ ਕਾਰਨ ਹੈ ਬਹੁਤ ਵੱਡਾ ਉਹ ਵਿਅਕਤੀ ਦੇ ਆਪਣੇ ਅੰਦਰ ਹੀ ਕਿਤੇ ਛੁਪਿਆ ਹੁੰਦਾ ਆਪਣੇ ਉਹਦੇ ਆਪਣੇ ਵਿਵਹਾਰ ਕਰਕੇ ਚਰਿੱਤਰ ਕਰਕੇ ਕਾਰਨਾਮਿਆਂ ਕਰਕੇ। ਇਸ ਦੀ ਇੱਕ ਬੜੀ ਵੱਡੀ ਉਦਾਹਰਣ ਅਸੀਂ ਤੁਹਾਡੀ ਸੇਵਾ ਦੇ ਵਿੱਚ ਅੱਜ ਪੇਸ਼ ਕਰ ਸਕਦੇ ਹਾਂ ਕਿਉਂਕਿ ਇੱਕ ਨੌਜਵਾਨ ਜੇਲ੍ਹ ਦੇ ਵਿੱਚ ਇੱਥੇ ਟਰਾਂਟੋ 'ਚ ਬੰਦ ਹੈ ਜਿਹਦਾ ਕਿ 1998 ਤੋਂ ਲੈ ਕੇ ਹੁਣ 2013 ਤੱਕ ਹੈ ਜੀ ਇਹੀ ਕੰਮ ਸੀਗਾ ਪੱਕੇ ਤੌਰ 'ਤੇ ਆਇਆ ਹੈ ਜੀ ਅਤੇ ਉਹਨੇ ਕਦੀ ਕਿਸੇ ਦੁਕਾਨ ਨੂੰ ਲੁੱਟ ਲਿਆ ਕਦੀ ਉਹਨੇ ਘਰ ਦੇ ਵਿੱਚ ਕੁੱਟ ਕੁਟਾਪੇ ਕਰ ਲਏ ਕਦੇ ਉਹਨੇ ਹਾਂਜੀ ਡੋਡੇ ਉਹਦੇ ਕੋਲੋਂ ਫੜੇ ਗਏ ਕਦੇ ਉਹਨੂੰ ਸ਼ਰਾਬ ਪੀ ਕੇ ਗੱਡੀ ਚਲਾ ਲਈ ਇੱਕ ਅਪਰਾਧ ਤੋਂ ਬਾਅਦ ਦੂਸਰਾ 1998 ਜਿਉਂ ਆਇਆ ਉਸ ਤੋਂ ਬਾਅਦ ਕੋਈ ਸਾਲ ਐਸਾ ਨਹੀਂ ਗੁਜ਼ਰਿਆ ਜਦੋਂ ਉਹ 2-3 ਵਾਰ ਜੇਲ੍ਹ ਦੇ ਵਿੱਚ ਨਾ ਗਿਆ ਹੋਵੇ 2-3 ਵਾਰ ਉਸਨੂੰ ਸਜ਼ਾਵਾਂ ਨਾ ਹੋਈਆਂ ਹੋਣ ਹਾਂਜੀ ਕਦੀ ਜੇਲ੍ਹ 'ਚ ਆ ਗਿਆ ਕਦੀ ਚਲਾ ਗਿਆ ਅਤੇ ਹੁਣ ਸਿਚੁਏਸ਼ਨ ਇਹ ਆ ਵੀ ਪਰਮਾਨੈਂਟ ਰੈਜੀਡੈਂਸੀ ਕੈਂਸਲ ਹੋ ਗਈ ਹੈ ਅਤੇ ਕਨੇਡਾ ਤੋਂ ਉਹਨੂੰ ਭੇਜਿਆ ਜਾਣਾ ਵਾਪਸ ਸਿਰਫ ਅਤੇ ਸਿਰਫ ਇਸ ਗੱਲ ਦੀ ਉਡੀਕ ਆ ਕਿ ਉਹ ਪਾਸਪੋਰਟ ਉਹਦਾ ਜੋ ਭਾਰਤੀ ਕੌਂਸਲਖਾਨਾ ਕਦੋਂ ਬਣਾ ਕੇ ਦਿੰਦਾ ਅਤੇ ਕਦੋਂ ਉਹਨੂੰ ਚੜਾਇਆ ਜਾਂਦਾ ਜਹਾਜ਼ ਦੇ ਵਿੱਚ। ਸੋ ਹੁਣ ਪਛਤਾਵੇ ਦੀ ਅੱਗ ਉਹਦੇ ਮਨ ਦੇ ਵਿੱਚ ਬੜੀ ਹੈ ਆਜ਼ਾਦ ਹੋਣਾ ਚਾਹੁੰਦਾ ਜੇਲ੍ਹ 'ਚੋਂ ਬਾਹਰ ਆਉਣਾ ਚਾਹੁੰਦਾ ਪਰ ਹਾਲਾਤ ਇਹ ਆ ਵੀ ਜ਼ਮਾਨਤ ਦੇਣ ਵਾਲਾ ਕੋਈ ਨਹੀਂ ਘਰ ਪਰਿਵਾਰ ਸਾਰੇ ਇੱਥੇ ਹੀ ਨੇ ਹਾਂਜੀ। ਅੱਜ ਉਹਨੂੰ ਉਡੀਕ ਸੀ ਕਿ ਉਹਦੀ ਗਰਲਫ੍ਰੈਂਡ ਜ਼ਮਾਨਤ ਦੇਣ ਆਵੇਗੀ ਪਰ ਆਈ ਨਹੀਂ ਉਹ ਵਾਅਦਾ ਕਰਕੇ ਵੀ ਨਹੀਂ ਆਈ ਉਡੀਕਦਾ ਰਿਹਾ ਉਹਨੂੰ ਬੜਾ ਉਦਾਸ ਵੀ ਹੋਇਆ ਕਿ ਉਡੀਕ ਦੇ ਬਾਅਦ 2 ਘੰਟਿਆਂ ਦੀ ਤੋਂ ਜਦੋਂ ਉਹ ਨਹੀਂ ਆਈ। ਸੋ ਸਾਡਾ ਸਵਾਲ ਅੱਜ ਤੁਹਾਡੇ ਤੱਕ ਇਹ ਹੋਣਾ ਵੈਸੇ ਅੱਗੇ ਚੱਲ ਕੇ ਸੋਚ ਲੈਣਾ ਸਵਾਲ ਦਾ ਜਵਾਬ ਅਸੀਂ ਅਜੇ 15-20 ਮਿੰਟ ਠਹਿਰ ਕੇ ਤੁਹਾਡੇ ਕੋਲੋਂ ਲੈਣਾ ਲੇਕਿਨ ਕਿ ਤੁਸੀਂ ਇਹ ਜਵਾਬ ਜੇ ਤਿਆਰ ਕਰਨਾ ਹੋਵੇ ਤਾਂ ਕਰ ਲੈਣਾ ਕਿ ਤੁਹਾਨੂੰ ਕੀ ਲੱਗਦਾ ਕਿ ਇਸ ਇਨਸਾਨ ਦੀ PR ਪਰਮਾਨੈਂਟ ਰੈਜੀਡੈਂਸ ਜੋ ਸਟੇਟਸ ਹੈ ਉਹ ਖੁੱਸਿਆ ਕਿਉਂ ਹੋਵੇਗਾ।
थोड़ा जिहा विस्तार अगे चल के होर असीं पेश करांगे। वैसे जो कुछ तुहानूं दस दिता इहदे विच इस सवाल का जवाब है, थोड़ा जिहा दिमाग ते जोर पा के हाँ जी जवाब ढूंढना पवेगा, बनाउणा पवेगा, पर जवाब तुहानूं दे जरूर दिता गया। सी के लिक्विडेशन दे सहयोग दे नाल अगे चल के जवाब तुहाडे कोल लैणा असीं 647-7726 भी टैलीफोन नंबर। प्रोग्राम च असीं पेश हो रहे हैं कुलजीत सिंह मान होणा दे नाल, जो कि पंजाबी साहित्य दे उगे गल्पकार, नावलकार ते कहानीकार हन। इन्हां ने पंजाबी साहित्य दी झोली दे विच एक नवीं किताब लिख के पा दित्ती है, जिस तक नाम बड़ा इन्हां ने ये टाइटल भी बड़ा खूबसूरत है, किट्टी मार्शल रख्या है। ये किताब 420 सफ़ियां की है, जिसकी भारत तो इन्होंने क्योंकि छपाई करवाई है तो कीमत भारतीय रुपया 495 रुपये है। बड़ी कमाल दी किट्टी मार्शल किताब है जिस दे के लेखक ने कुलजीत सिंह मान। स्वागत है प्रोग्राम। धन्यवाद सतपाल जोल जी ते सुरसागर दे दर्शकों, ताड़ा बहुत बहुत मैं स्वागत करदा। मैं इत्थे आ, तुसी मैनूं सुन रहे हो इस प्रोग्राम दे विच, ते सतपाल जी तुसी पुछ सकदे हो पुछना। बहुत बहुत मेहरबानी, बहुत धन्यवाद सब तो पहला कुलजीत मान जी कि तुसी आए हो। सो उस तो बाद तुहाडा धन्यवाद कि तुसी ये कमाल दी रचना लिखी आ, जिस दे बारे वैसे तो सिट्टा कढ़ के रख दिता परमिंदरजीत सिंह, जिहड़े कि खुद साहित्यकार लेखक हन। उन्होंने कुछ हरफां दे विच ही ये किताब भावें 420 सफ़ियां की है, पर पिछे जो 10 लाइनां लिखियां उहदा सार कढ़ के रख दिता परमिंदरजीत सिंह होना ने कि इहदे विच की होवेगा। सो असीं विदेशों तो आने हाँ, गल की है बेहतर जीवन की आस दे विच किवें दा इत्थे आके कई बार साडा चरित्र हो जाता है जी, तो फिर असीं कहने जी कि साडी मजबूरी हो गई, साडे ते इहनां हालातां दा असर हो गया, साडे ते उहनां हालातां दा असर हो गया। फिर असीं अक्सर क्या करते हाँ कि हाँ जी कहिंदे ना कि जैसी संगत वैसी रंगत, जरूरी नहीं है कि बुरी संगत दा साडे ते बुरा रंग ही चढ़ना। जे असीं इन्ने चंगे हाँ तो बुरियां दी संगत दे विच जाके असीं बुरियां नूं वी ते चंगे बना सकते हैं ना। सो इस करके ये निर्भर करता है कि साडा आपा कैसा है। सो कुछ एक इस ही तरह दीआं घुम्मण घेरियां दे विच फसे हुए ने इस किताब दे विच जिन्हां पात्रां दी इन्हां ने गल कीती है। सो इन्हां दे कोलों जाणदे हाँ कि किट्टी मार्शल, इन्हां ने ये अपने आप दे विच टाइटल वैसे कमाल दा है, किट्टी मार्शल टाइटल क्यों? हाँ जी, किट्टी मार्शल ये ना जदों मैं रखिया, पर हुण मैनूं काफ़ी कहिंदे आ भी जिहड़ा तेरे नावल दा ज़्यादा पढ़िया जाणा उहदा वड्डा कारण ये है इहदा नाम। इहदा नाम ही बड़ा अट्रैक्टिव है, किट्टी मार्शल। तो चलो खैर, मेरा ये तो नहीं सी मकसद भी ना करके होवे। तो किट्टी मार्शल का मतलब आ भी जिहड़े इत्थे किट्टी पार्टीज़ होंदियां हाँ जी घरां दे विच, खास तौर ते लेडीज़ दे विच, लेडीज़ दी ही एक ये आइटम आ। अच्छा जी। तो वो किट्टी पार्टीज़ पैसे इकट्ठे करके कमेटी से अपना घर का खाना पीना तो होर कई तरीके का करते हैं। एक किट्टी जो है ये इन्हें अपने आसे पासे अपने इर्द गिर्द एक योजा घेरा बना लिया होया औरतों का, जड़ियाँ कित ना कि दुखी ने, तनाव च ने, तो उन्होंने ये जहर भरन की कोशिश है भी जेडे मर्द आ ये नफरत के पात्र आ। अच्छा, किट्टी वैसे ना भारत तो मैं देखा जाए तो हाँ जी, तो उत्थे किट्टी पार्टियां होंदियां। हाँ जी, इत्थे भी होंदियां किट्टी पार्टी, इत्थे भी है। अच्छा, इत्थे भी है। अच्छा, मैं ये तो नहीं पता भी एट लार्ज भी बहुत ज़्यादा गिनती ज ने, पर मैं इत्थे भी किट्टी पार्टी दी होंद बारे सुनिया होया। मेरी वाइफ भी एक दो बारी गई है। अच्छा, जस्ट मेहमान ते, पर इत्थे भी है क्योंकि पंजाबी तो जिथे जाएंगे अपना कल्चर सारा नाल लैके जाएंगे। वैसे तो नावल दे विच काफ़ी कुछ अजिहा हुंदा जिहड़ा कि हाँ जी काल्पनिक हुंदा, एक कहानी बनाई गई हुंदी है, फीचर राइटिंग हुंदी है, पर ये तुहाडे नावल नूं पढ़दिआं लगदा कि काफ़ी कुछ इहदे विच अजिहा जिहड़ा कि सच्चियां घटनावां ते आधारित है। सो तुसी, तुहानूं लंबा अरसा हो गया इस मुल्क दे विच, हाँ जी। सो तुसी दस रहे सीगे कि जो कुछ तुसी इहदे विच थोड़ा जिहा विस्तार देण दी कोशिश कीती है कि जिवें दा माहौल इत्थे आ के मिलिया, जिवें दा उस माहौल दे तुहाडी अपनी सोच ते समें दे अनुसार थोड़ा जिहा असर होया, हाँ जी, उसने एक तरीके उत्साहित किया तुहानूं
कि तुसी ये रचना जड़ी है लिखो। सो की वापरिया जां वो सच्ची अजिही कड़ी घटना जिन्हें तुहानू प्रेरित किया कि किटी मार्शल नावल लिखा जाए? हाँ देखो सतपाल जी, मैं इस बुनियाद च बिलीव करदा वी अजकल दा जिहड़ा मनुख आ हाँ जी वो ब्लैक एंड वाइट नहीं है जो पहला से भी आ चंगा वा आ माड़ा। ठीक है, हर इंसान जिहड़ा वा उहदे विच राम भी है उहदे विच रावण भी है। किहड़ियां क्वालिटीज़ किहड़े वेले कदों भारी हो जाणियां, कदों उन्हें जिहड़ियां गलत धारणा वा ਉਹ ਉਹਦੇ 'ਤੇ ਭਾਰੂ ਹੋ ਕੇ ਉਹਦੇ ਤੋਂ ਉਹਨੇ ਗਲਤ ਕੰਮ ਕਰਾ ਦੇਣਾ ਜੀ, ਇਹ ਇਹ ਵਕਤ ਦੀ ਗੱਲ ਆ। ਇਹ ਉਹਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ ਜਦੋਂ ਉਹ ਨੈਗੇਟਿਵਿਟੀ ਦੇ ਵਿੱਚ ਤੁਰਿਆ ਹੁੰਦਾ ਜਾਂ ਗਲਤ ਧਾਰਨਾਵਾਂ ਦੇ ਪ੍ਰਭਾਵ ਥੱਲੇ ਆਪਣੇ ਵੱਲੋਂ ਚੰਗਾ ਕਰ ਰਿਹਾ ਹੁੰਦਾ, ਜਿਹਨੂੰ ਅਸੀਂ ਇਹ ਕਹਿ ਰਹੇ ਹਾਂ ਮਨ ਦਾ ਬਾਵਾ ਜਾਂ ਆਪਾਂ ਹਾਈਪੋਥੀਸਿਸ ਕਹਿ ਦਿੰਦੇ ਹਾਂ। ਹਾਂਜੀ, ਇਹ ਉਹਦੀ ਉਹ ਜਿਹੜੀ ਗੱਲ ਆ ਨਾ ਉਹ ਜ਼ਿਹਨ 'ਚ ਤਾਂ ਹੈ, ਪਰ ਇੱਕ ਮੇਰੀ ਨਾਲ ਘਟਨਾ ਐਸੀ ਵਾਪਰੀ ਜਿਹਨੇ ਮੈਨੂੰ ਝੰਜੋੜ ਕੇ ਰੱਖਤਾ ਮੈਂ ਕਹਿ ਸਕਦਾ। ਅੱਛਾ ਜੀ। ਉਹ ਇੱਦਾਂ ਸੀ ਵੀ ਮੈਂ ਪੀਜ਼ਾ ਸ਼ੋਪ 'ਤੇ ਕੰਮ ਕਰ ਰਿਹਾ ਅਤੇ ਉੱਥੇ ਮੇਰੇ ਕੋਲ ਇੱਕ ਪੀਜ਼ਾ ਲੈਣ ਆਇਆ ਕਪਲ, ਬਜ਼ੁਰਗ ਸੀ ਕੋਈ ਆਪਣਾ ਰਿਟਾਇਰਡ ਪਰਸਨ, ਫੌਜੀ ਹੁੰਦੇ ਆ ਅਤੇ ਪੱਗ ਬੰਨੀ ਆ ਬੜੀ ਸੋਹਣੀ ਦਾੜੀ ਬੰਨੀ ਆ ਉਹਨਾਂ ਨੇ ਫੌਜੀ ਟਾਈਪ, ਨਾਲ ਉਹਨਾਂ ਦੇ ਲੜਕੀ ਹੈ 25 ਸਾਲ ਦੀ। ਅੱਛਾ, ਉਹ ਪੀਜ਼ਾ ਆਰਡਰ ਕਰਕੇ ਅਤੇ ਮੇਰੇ ਸਾਹਮਣੇ ਬੈਠ ਗਏ ਆ ਅਤੇ ਉਹ ਆਪਸ ਵਿੱਚ ਗੱਲਾਂ ਕਰ ਰਹੇ ਆ, ਮੂੰਹ ਜੋੜ ਕੇ ਗੱਲ ਕਰ ਰਹੇ, ਹੱਸ ਰਹੇ ਆ, ਹੱਥ 'ਤੇ ਹੱਥ ਮਾਰ ਰਹੇ ਆ ਅਤੇ ਮੈਂ ਉੱਥੇ ਆਪਣੀ ਮੇਰੀ ਸੋਚ ਚੱਲ ਰਹੀ ਹੈ ਵੀ ਇਸ ਕੁੜੀ ਦੇ ਮਾਂ ਬਾਪ ਨੇ ਕੀ ਦੇਖਿਆ ਹੋਏਗਾ, ਇੰਨੀ ਖੂਬਸੂਰਤ ਕੁੜੀ ਆ, ਇਸ ਬਜ਼ੁਰਗ ਨੇ ਕੀ ਦੇਖਿਆ ਹੋਊਗਾ ਵੀ ਮੇਰੇ ਆਪਣੇ ਬੱਚੇ ਆ, ਇਹ ਸਾਰਾ ਕੁਝ ਮੇਰੇ ਚੱਲ ਰਿਹਾ। ਜਦੋਂ ਪੀਜ਼ਾ ਬਣ ਗਿਆ ਮੈਂ ਉਹਨਾਂ ਨੂੰ ਆਵਾਜ਼ ਮਾਰੀ ਹੈ ਅਤੇ ਉਹ ਲੜਕੀ ਪੈਸੇ ਦੇਣ ਲਈ ਮੇਰੇ ਤੋਂ ਆਈ ਹੈ ਅਤੇ ਉਹਨੇ ਆ ਕੇ ਮੈਨੂੰ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਡਿਪਿੰਗ ਸੋਸ ਕਿਹੜੀ ਲਾਓਗੇ ਅਤੇ ਉਹ ਕਹਿੰਦੀ ਇੱਕ ਮਿੰਟ ਠਹਿਰੋ ਤਾਂ ਕਹਿੰਦੀ ਡੈਡ ਡਿਪਿੰਗ ਸੋਸ ਕਿਹੜੀ ਲਾਓਗੇ। ਉਹ ਇਸ ਘਟਨਾ ਨੇ ਮੈਨੂੰ ਝੰਜੋੜ ਕੇ ਰੱਖਤਾ। ਅੱਛਾ, ਕਿਉਂਕਿ ਮੈਂ ਸੰਵੇਦਨਸ਼ੀਲ ਹਾਂ ਜਾਂ ਕਹਾਣੀ ਲਿਖਣ ਕਰਕੇ ਸਾਹਿਤ ਨਾਲ ਜੁੜਿਆ ਹੋਣ ਕਰਕੇ ਇਸ ਘਟਨਾ ਦਾ ਮੇਰੇ 'ਤੇ ਅਸਰ ਆਮ ਨਾਲੋਂ ਜ਼ਿਆਦਾ ਹੋਣਾ ਸੀ। ਮੈਂ 2-3 ਡਿਸਟਰਬ ਰਿਹਾ, ਉਸ ਤੋਂ ਬਾਅਦ ਮੈਂ ਕਹਾਣੀ ਸ਼ੁਰੂ ਕੀਤੀ। ਉਹ ਕਹਾਣੀ ਲਿਖ ਕੇ ਮੈਨੂੰ ਤਸੱਲੀ ਨਾ ਹੋਈ ਕਿਉਂਕਿ ਸੋ ਇੱਕ ਬਜ਼ੁਰਗ ਅਤੇ ਨੌਜਵਾਨ ਲੜਕੀ ਨੂੰ ਇਕੱਠਿਆਂ ਦੇਖ ਕੇ ਤੁਹਾਡੀ ਸੋਚ ਨੇ ਆਪਣੇ ਕੋਲੋਂ ਹੀ ਗੱਲ ਬਣਾ ਲਈ ਵੀ ਹਸਬੈਂਡ ਵਾਈਫ ਹੈ? ਹਸਬੈਂਡ ਵਾਈਫ ਆਪਣੇ ਕੋਲੋਂ। ਅੱਛਾ ਜੀ, ਇਹ ਗੱਲ ਬਣਾ ਲਈ। ਫਿਰ ਮੈਂ ਇਹ ਸੋਚਿਆ ਵੀ ਮੈਂ ਮੇਰੀ ਕਿਹਾ ਮੇਰੀ ਸੋਚ ਇੰਨੀ ਕਰਪਟ ਹੋ ਚੁੱਕੀ ਹੈ ਵੀ ਜਿਹੜੀ ਇਦੋਂ ਦੇ ਇੱਦਾਂ ਦੇ ਹਾਈਪੋਥੀਸਿਸ ਬਣਾ ਰਹੀ ਹੈ। ਮੈਂ ਇਹ ਸੋਚ ਹੀ ਨਹੀਂ, ਇੱਕ ਵਾਰੀ ਵੀ ਨਹੀਂ ਮੈਂ ਸੋਚਿਆ ਉਹ ਹੱਸ ਰਹੇ ਆ, ਮੈਂ ਇਹ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਉਹ ਪਿਓਤੀ ਵੀ ਹੋ ਸਕਦੀ। ਪਰ ਦੇਖੋ ਇਹ ਬੜੀ, ਮੈਂ ਸਮਝਦਾ ਕਿ ਬੜੀ ਹੌਸਲੇ ਵਾਲੀ ਗੱਲ ਹੈ ਕਿ ਤੁਸੀਂ ਇਸ ਗੱਲ ਨੂੰ ਮੰਨ ਰਹੇ ਹੋ। ਆਮ ਤੌਰ 'ਤੇ ਆਪਣੀ ਕਰਪਟ ਸੋਚ ਨੂੰ ਪਬਲਿਕ ਦੇ ਸਾਹਮਣੇ ਮੰਨਣਾ, ਇਹਦੇ ਲਈ ਬਹੁਤ ਵੱਡਾ ਹੌਸਲਾ ਚਾਹੀਦਾ ਕੁਲਜੀਤ ਮਾਨ ਜੀ। ਬਿਲਕੁਲ, ਇਹ ਜਿਹੜੀ ਆ ਨਾ ਹਾਈਪੋਥੀਸਿਸ ਮੇਰੇ ਬਣੇ ਆ, ਮੇਰੀ ਸੋਚ ਬਣੀ ਆ, ਜਿਹੜੇ ਆ ਚਾਰੇ ਪਾਸੇ ਸਾਡੇ ਹੋ ਰਿਹਾ, ਇੱਥੋਂ ਦੀਆਂ ਅਖਬਾਰਾਂ, ਇੱਥੋਂ ਸਾਡੇ ਆਸੇ ਪਾਸੇ ਪਰਿਵਾਰ ਦੀਆਂ ਗੱਲਾਂ, ਸਾਰਾ ਕੁਛ ਨਿੱਤ ਦੇਖ ਰਹੇ ਹਾਂ। ਪਰ ਇਹ ਗੱਲ ਜਿਹੜੀ ਤੁਸੀਂ ਮੈਨੂੰ ਪੁੱਛੀ ਆ, ਇਹ ਗੱਲ ਮੈਂ ਆਪਣੇ ਆਪ ਨੂੰ ਪੁੱਛੀ ਸੀ। ਅੱਛਾ ਜੀ। ਉਦੋਂ ਮੈਂ ਪੁੱਛੀ ਸੀ ਵੀ ਕੀ ਅੱਜ ਤੋਂ 25 ਸਾਲ ਪਹਿਲਾਂ ਜਦੋਂ ਮੈਂ ਹਿੰਦੁਸਤਾਨ ਤੋਂ ਤੁਰਿਆ ਸੀ, ਕੀ ਉਦੋਂ ਵੀ ਮੈਂ ਇੱਦਾਂ ਸੋਚਦਾ ਸੀ ਜਾਂ ਮੇਰੇ ਸੋਚਣ ਦੇ ਤਰੀਕੇ ਇਸ ਤਰ੍ਹਾਂ ਸੀ ਜਾਂ ਮੈਂ ਇੱਦਾਂ ਦੇ ਮਨ ਦੇ ਬਾਵੇ ਮੇਰੇ ਬਣਦੇ ਸੀ? ਹਾਂਜੀ, ਮੈਂ ਠੀਕ ਹੈ, ਮੈਂ ਅਕਸੈਪਟ ਕੀਤਾ, ਪਰ ਮੈਂ ਅਕਸੈਪਟ ਇਸੇ ਕਰਕੇ ਕੀਤਾ ਵੀ ਮੈਂ ਉਹਨੂੰ ਦਿਲੋਂ ਮਾੜਾ ਸਮਝਦਾ, ਮੈਂ ਉਸ ਵਿਹਾਰ ਨੂੰ ਜਾਂ ਉਹ ਜਿਹੜੀ ਚੱਲਣ ਉਹਨੂੰ ਇੱਕ ਮਿੰਟ ਲਈ ਵੀ ਮੇਰੇ ਦਿਲ ਨੇ ਬਰਦਾਸ਼ਤ ਨਹੀਂ ਕੀਤਾ। ਇਸੇ ਕਰਕੇ ਮੇਰੇ ਮਨ ਦੇ ਬਾਵੇ ਨੇ ਇਹ ਇਹ ਇੱਕ ਹਾਈਪੋਥੀਸਿਸ ਬਣਾ ਲਿਆ। ਠੀਕ ਹੈ ਜੀ। ਤੇ ਇਹ ਮੇਰੀ ਕਿਟੀ ਨਾਵਲ ਦੀ ਜਿਹੜੀ ਸ਼ੁਰੂਆਤੀ ਸੋਚ ਸੀ, ਕਹਾਣੀ ਲਿਖੀ, ਕਹਾਣੀ ਮੈਨੂੰ ਤਸੱਲੀ ਨਾ ਹੋਈ, ਮੈਨੂੰ ਇੰਝ ਲੱਗਾ ਵੀ 25 ਸਾਲ ਦਾ ਜਿਹੜਾ ਮੇਰਾ ਵਰਤਾਰਾ, ਮੇਰਾ ਕੋਈ ਫਰਜ਼ ਆ ਜੇ ਮੈਂ ਕਹਾਣੀ ਲਿਖਦਾ ਤੇ ਮੇਰਾ ਕੋਈ ਆਪਣੇ ਸਮਾਜ ਜਿਹੜਾ ਮੇਰਾ ਪਾਠਕ ਵਰਗ ਆ ਉਹਨੂੰ ਮੈਂ ਕੁਛ ਐਸਾ ਦਵਾਂ। ਕਿੰਨਾ ਕੁ ਸਮਾਂ ਲੱਗਾ ਇਹਨੂੰ ਲਿਖਣ ਨੂੰ? ਹਾਂ, ਇਹਨੂੰ 4 ਸਾਲ ਲੱਗ ਗਏ। 4 ਸਾਲ? ਹਾਂ ਜੀ। ਅੱਛਾ, ਇਹਦੇ ਵਿੱਚ ਜਦੋਂ ਆਪਾਂ ਖੋਲਦੇ ਹੀ ਹਾਂ ਨਾ, ਅਤੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਹੈ, ਫਿਰ ਉਹ ਅਗਲੀ ਲਾਈਨ ਹੈ ਜੀ ਮੈਂ ਅੰਮ੍ਰਿਤਸਰ ਹਾਂ। ਸੋ ਲੱਗਦਾ ਕਿ ਅੰਮ੍ਰਿਤਸਰ ਸ਼ਹਿਰ ਕਿਸੇ ਆਪਣੇ ਵਾਸੀ ਦੇ ਨਾਲ ਸਿੱਧੀ ਗੱਲ ਕਰ ਰਿਹਾ ਹੈ। ਹਾਂਜੀ। ਸੋ ਪਾਤਰ ਹਨ ਤੁਹਾਡੇ, ਇਕਬਾਲ ਹੈ, ਸੁਰਜੀਤ ਹੈ, ਰਾਣੂ ਹੈ, ਸਤਬੀਰ ਹੈ, ਇਸ ਤਰ੍ਹਾਂ ਦੇ ਇਹ ਹਾਂਜੀ ਪਾਤਰਾਂ ਦੇ ਵਿਚਕਾਰ ਆਪੋ ਆਪਣੀ ਜ਼ਿੰਦਗੀ ਦੇ ਆਧਾਰ 'ਤੇ ਜੋ ਆਲ ਦੁਆਲੇ ਦੇ ਵਿੱਚ ਉਹਨਾਂ ਦੇ ਕੋਈ ਗੁੰਝਲਦਾਰ ਰਿਸ਼ਤਿਆਂ ਦੀਆਂ ਘਟਨਾਵਾਂ ਘਟ ਰਹੀਆਂ, ਬੜਾ ਕਮਾਲ ਦਾ ਵਿਵਰਣ ਹੈ। ਵੈਸੇ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਜੀ ਕਿ ਜਿੰਨਾ ਚਿਰ ਤੁਸੀਂ ਪੂਰਾ
लगाओ दे नाल कंसंट्रेशन दे नाल समा कढ़ के इस नावल नूं पढ़दे नहीं उन्ना चिर शायद तुहानूं समझ नहीं आएगी कि की हो रहा है। सो ये जिहड़े पात्र ने सुरजीत ते इकबाल खास तौर ते इन्हां दे विच कोई आपसी सांझ भी है? एक्चुअली पहली गल तो है भी जिदा तुसीं पहले ही कहा वा भी इस नावल दे विच कुछ घटनावां जिहड़ियां उह सच्चियां है। अच्छा, बिल्कुल ही तुसीं कल्पना दे बेस ते जां अखबारां पढ़ के जां कोई होर चीज़ पढ़ के नहीं लिख सकदे उहनूं असीं साहित नहीं उहनूं ते असीं मैनुफैक्चरिंग कहांगे। ठीक है जी। पर यह आ साडी जिहड़ी सोच उडारी आ ताडी जिहड़ी उस गल नूं अगे लै के जाना उहदे विच ताडी जिहड़ी इमेजिनेशन आ उह काम करदी आ। पर इहदे विच जो अमृतसर आ, ठीक है जी, अमृतसर एक ऐसा धरातल आ, वैसे तो सारा पंजाब ही साडा, मैं ये नहीं कहता मैं खास अमृतसर की गल कर रहा, पर क्योंकि अमृतसर दरबार साहब होने करके जां मेरी जन्मभूमि होने करके मैं अमृतसर नूं इस तरह लिया भी वह एक बुनियाद आ। ठीक है। उस बुनियाद तो एक दो पात्र उठे हुए है, एक पात्र इंडिया रह गया, दूसरा पात्र उतो कैनेडा रह गया, आ गया इकबाल कैनेडा। इकबाल वो कैनेडा वा ते जिहड़ा दूसरा सुरजीत है वह अपना उत्थे अमृतसर, वो भी उत्थे जिहड़े सिस्टम आ जिहड़ी स्थापती है उस स्थापती नाल समझौता ही कर रहा है, समझौता कर रहा बिल्कुल उस तरह ही जिस तरह करप्ट सिस्टम आ उहदे मुताबिक चल रहा, पर उहदे नाल नाल जिहड़ियां उहदियां बुनियादी सोचण दे ढंग आ जिन्ना जिन्ना नूं इकबाल बुरी तरह शिद्दत नाल महसूस करदा, ठीक है, उह अपनी सारी जिंदगी उहनां नाल निभदा वा सुरजीत, ते जिहड़ा इकबाल आ ਉਹ ਉਹਨਾਂ ਹੀ ਮਾਨਤਾਵਾਂ ਦੇ ਵਿੱਚੋਂ ਉੱਠ ਕੇ 25-30 ਸਾਲ ਉੱਥੇ ਬਿਤਾ ਕੇ ਜਦੋਂ ਇੱਥੇ ਆਉਂਦਾ ਤੇ 25 ਸਾਲ ਇੱਥੇ ਰਹਿਣ ਤੋਂ ਬਾਅਦ ਉਹ ਆਪਣੇ 'ਚ ਤਬਦੀਲੀ ਦੇਖਦਾ। ਠੀਕ ਹੈ। ਉਸ ਤਬਦੀਲੀ ਦੀ ਜੋ ਮੰਥਨ ਆ ਉਸ ਤਬਦੀਲੀ ਦਾ ਉਹ ਇਸ ਕਿੱਟੀ ਮਾਰਸ਼ਲ ਨਾਵਲ ਦੇ ਵਿੱਚ ਹੈ। ਬਿਲਕੁਲ ਜੀ। ਅਤੇ ਫਿਰ ਇਹ ਕਿੱਟੀ ਮਾਰਸ਼ਲ ਕਿਤਾਬ ਦੇ ਰਚਾਇਤਾ ਇਸ ਦੇ ਲੇਖਕ ਜੋ 420 ਸਫਿਆਂ ਦੀ ਇਹ ਕਿਤਾਬ ਹੈ ਇਹ ਹਨ ਕੁਲਜੀਤ ਸਿੰਘ ਮਾਨ ਨਾਵਲਕਾਰ ਯੋਗਤਾ ਪੱਖੋਂ MA ਹਨ LLB ਹਨ ਸੋ ਜੋ ਸ਼ਬਦਾਵਲੀ ਇਹਨਾਂ ਨੇ ਵਰਤੀ ਹੈ ਜੋ ਲੈ ਸਧਾਰਨ ਭਾਸ਼ਾ ਕਮਾਲ ਦੀ ਹੈ ਔਰ ਸ਼ਬਦਾਵਲੀ ਪੰਜਾਬੀ ਜ਼ੁਬਾਨ ਦੀ ਸ਼ੁੱਧਤਾ ਇਸ ਕਿਤਾਬ ਦੇ ਵਿੱਚ ਇਹਨਾਂ ਨੇ ਖਿਆਲ ਰੱਖਿਆ ਕਾਫੀ ਸਾਰੀਆਂ ਚੀਜ਼ਾਂ ਦਾ ਤਕਨੀਕੀ ਪੱਖ ਤੋਂ ਵੀ ਕਿਉਂਕਿ ਕਾਨੂੰਨ ਦੇ ਖੁਦ ਮਾਹਰ ਵੀ ਹਨ ਕਿ ਲੋਕਾਂ ਨੂੰ ਜੋ ਇਹ ਗੱਲ ਇਸ ਲੇਖਣੀ ਦੇ ਰਾਹੀਂ ਕਹਿਣੀ ਚਾਹੁੰਦੇ ਆ ਉਹਨਾਂ ਨੂੰ ਇਹ ਗੱਲ ਸਮਝ ਵੀ ਆਵੇ। ਸੋ ਸਮਝ ਲੱਗਦਾ ਕਿ ਆ ਰਹੀ ਹੈ ਇੱਥੋਂ ਤੱਕ ਕਿ ਇਹ ਕਿਤਾਬ ਦਾ ਰਿਲੀਜ਼ ਸਮਾਗਮ ਹੋਣ ਤੋਂ ਪਹਿਲਾਂ ਹੀ ਵੱਡੀ ਤਾਦਾਦ ਦੇ ਵਿੱਚ ਇਹ ਪਾਠਕਾਂ ਤੱਕ ਪਹੁੰਚ ਚੁੱਕੀ ਹੈ। ਹਾਂਜੀ, ਇਹ ਕਿਤਾਬ January 14, 2013 ਨੂੰ ਇੰਡੀਆ ਦੇ ਵਿੱਚ ਰਿਲੀਜ਼ ਹੋਈ ਸੀ, ਜਿਹਦਾ ਸਭ ਤੋਂ ਪਹਿਲਾਂ ਮੈਨੂੰ ਆਈ ਸੀ ਬਿਲਟੀ, ਜਿਹਦੇ ਵਿੱਚੋਂ ਮੈਂ 60-65 ਕਿਤਾਬਾਂ ਨਾਲ ਆਇਆ ਸੀ। ਅੱਛਾ ਜੀ। ਅਤੇ ਮੈਨੂੰ ਬਿਲਕੁਲ ਹੀ ਆਸ ਨਹੀਂ ਸੀ ਕਿਉਂਕਿ ਦੋ ਕਹਾਣੀਆਂ ਦੇ ਸੰਗ੍ਰਹਿ ਮੈਂ ਪਹਿਲਾਂ ਲਿਖੇ ਆ, ਇੱਕ 2002 ਸੀ, ਇੱਕ 2007 ਦੇ ਵਿੱਚ ਸੀ, ਅਤੇ ਉਹ ਕਹਾਣੀਆਂ ਦੀ ਕਿਤਾਬ ਤਾਂ ਮੈਂ ਗਿਫਟ ਦੇ ਦੇਣੇ ਜਾਂ ਉਹ ਵੇਚਣ ਨੂੰ ਵੀ ਕੋਈ $10 ਦੇ। ਅੱਛਾ ਜੀ। ਨਹੀਂ ਸੀ ਦਿੰਦਾ, ਪਰ ਇਹ ਪਹਿਲੀ ਵਾਰੀ ਮੈਨੂੰ ਹੈਰਾਨੀ ਹੈ। ਮੈਂ ਤਾਂ ਸੋਚਦਾ ਸੀ ਵੀ ਪੰਜਾਬੀ ਦੀ ਕਿਤਾਬ ਜਿਹੜੀ ਆ ਖਾਸ ਤੌਰ 'ਤੇ ਮੇਰੇ ਵੱਲੋਂ ਲਿਖੀ ਗਈ ਜਿਹੜੀ ਹੋਵੇ ਉਹ ਕਿੱਥੇ ਕਿਸੇ ਨੇ ਖਰੀਦਣੀ ਹੈ। ਠੀਕ ਹੈ ਜੀ। ਪਰ ਇਹ ਕਿਤਾਬ ਜਿਹੜੀ ਆ ਇਹ ਵਿਕ ਰਹੀ ਆ, ਇਹ ਮੈਂ ਪਹਿਲਾਂ 65 ਲਿਆਉਂਦੇ ਸੀ ਉਹ ਵਿਕੀ ਆ, ਫਿਰ 100 ਮੰਗਾਈ ਉਹ ਵਿਕੀ, ਹੁਣ ਅਜੇ ਦੀ ਇੱਥੇ ਰਿਲੀਜ਼ ਵੀ ਨਹੀਂ ਹੋਈ। ਠੀਕ ਹੈ। ਅਤੇ ਮੈਂ ਹੁਣ ਨਵੇਂ ਸਿਰਿਓਂ 100 ਕਿਤਾਬਾਂ ਹੋਰ ਮੰਗਾ ਲਿਆ। ਠੀਕ ਹੈ ਜੀ। ਅਤੇ ਮੈਨੂੰ ਲੱਗਦਾ ਤੁਹਾਨੂੰ ਕਈ 100 ਅਜੇ ਹੋਰ ਮੰਗਾਉਣੀਆਂ ਪੈਣਗੀਆਂ ਕਿਉਂਕਿ ਜੋ ਕੁਝ ਪਰਮਿੰਦਰਜੀਤ ਹੋਣਾਂ ਨੇ ਲਿਖਿਆ ਨਾ ਇਸ ਕਿਤਾਬ ਦਾ ਸਾਰ ਅੰਸ਼ ਕੱਢ ਕੇ ਉਹ ਅਸੀਂ ਸਾਂਝਾ ਕਰ ਸਕਦੇ ਹਾਂ ਆਪਣੇ ਦਰਸ਼ਕਾਂ ਦੇ ਨਾਲ ਕਿ ਅਜੋਕੀ ਪੰਜਾਬੀ ਕਹਾਣੀ 'ਚ ਮਹੱਤਵਪੂਰਨ ਥਾਂ ਰੱਖਣ ਵਾਲੇ ਸੁੱਗੜ ਕਥਾਕਾਰ ਕੁਲਜੀਤ ਮਾਨ ਦੀ ਇਹ ਵੱਡ ਆਕਾਰੀ ਗਲਪ ਰਚਨਾ ਕਿੱਟੀ ਮਾਰਸ਼ਲ ਪ੍ਰਵਾਸੀ ਜੀਵਨ ਦੀਆਂ ਸਮਾਜਿਕ ਅਤੇ ਪਰਿਵਾਰਕ ਦੁਸ਼ਵਾਰੀਆਂ, ਮਾਨਸਿਕ ਗੁੰਝਲਾਂ ਅਤੇ ਰਿਸ਼ਤਿਆਂ ਦੇ ਤਿੜਕਣ ਦੀ ਗਾਥਾ। ਕਮਾਲ ਦੀ ਇਹ ਲਾਈਨ ਹੈ ਜੀ। ਸੋ ਇਹ ਰਿਸ਼ਤਿਆਂ ਦੇ ਤਿੜਕਣ ਦੀ ਗਾਥਾ, ਇੱਥੇ ਰਿਸ਼ਤੇ ਪਲ ਪਲ 'ਤੇ ਤਿੜਕ ਰਹੇ ਨੇ ਆਪਾਂ ਦੇਖਦੇ ਹਾਂ। ਬਿਲਕੁਲ, ਪਲ ਪਲ ਤਿੜਕ ਰਹੇ ਆ। ਹਾਂ, ਖੈਰ ਇੰਨੀ ਤੇਜ਼ ਗਤੀ 'ਚ ਤਾਂ ਨਹੀਂ ਹੈ, ਪਰ ਕਿਉਂਕਿ ਨਾਵਲ ਹੈ, ਨਾਵਲ ਦੇ ਵਿੱਚ ਇਹ ਇੱਕ ਸਮਝੋ 25-30 ਸਾਲ ਦਾ ਟਾਈਮ ਪੀਰੀਅਡ ਆ ਇਸ ਨਾਵਲ ਦੇ ਵਿੱਚ। ਅੱਛਾ ਜੀ। ਅਤੇ ਉਸ ਨਾਵਲ ਦੇ ਵਿੱਚ ਜੋ ਤੇਜ਼ੀ ਨਾਲ ਮੈਂ ਦੇਖਿਆ ਉਹਨੂੰ ਸਮਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਅੱਗੇ ਚੱਲੀਏ ਤਾਂ ਫਿਰ ਲਿਖਿਆ ਜੀ ਕਿ ਪਦਾਰਥਿਕ ਲਾਲਸਾਵਾਂ ਦੀ ਘੁੰਮਣ ਘੇਰੀ ਵਿੱਚ ਘਿਰੇ ਕਿਰਦਾਰ ਅਨੇਕਾਂ
है जी विसंगतियां विच जीण लई मजबूर हन पदार्थक लालसावां असीं बाणी उस नूं मत्था टेकदे हां जिहड़ी सानूं कहिंदी है कि तुसीं लालसा लालच लोभ त्यागणा ते पर फिर भी साडे पात्र आम समाज दे विच जीवन हंडाउंदे आ मनुख पदार्थक लालसावां च ग्रसे होए ने कनेडा आ के भी। हाँ जी बिल्कुल साडा जिहड़ा पंजाबी सभ्याचार जां पंजाबी कल्चर है हाँ जी असीं पिंडां दे विच जदों उत्थों उठ के आए आ ते उत्थे साडी भज दौड़ नहीं सी साडा एक सैट ऑफ साडी एक जिंदगी दा एक घेरा सी उहदे विच मेले विसाखी दिवाली ते विआह शादी ते सिठणियां ते इह सारा कुछ असीं इंजॉय करदे सी सवेरे सैर नूं जाणा पंजाबी सत फसल बीज लई वढ लई गुड लई बिल्कुल ਉਹ ਜਦੋਂ ਇੱਥੇ ਆਏ ਆ ਤੇ ਇੱਥੇ ਅਸੀਂ ਉਹ ਸੋਚਦੇ ਆ ਠੀਕ ਹੈ ਜੀ ਪਰ ਜਦੋਂ ਉਹ ਸੋਚ ਨੂੰ ਅਸੀਂ ਲੈ ਕੇ ਦੇਖਦੇ ਆ ਤੇ ਸਾਨੂੰ ਲੱਗਦਾ ਵੀ ਵੀ ਨੀਡ ਲਾਟ ਆਫ ਮਨੀ ਪੈਸਾ ਸਾਨੂੰ ਬਹੁਤ ਚਾਹੀਦਾ ਉਹ ਪੈਸਾ ਇਕੱਠਾ ਕਰਨ ਲਈ ਜਿਹੜੀ ਦੌੜ ਆ ਹਾਂਜੀ ਉਸ ਦੌੜ ਦੇ ਵਿੱਚ ਕਈ ਵਾਰੀ ਕਈ ਕੁਛ ਅਸੀਂ ਕੁਰਬਾਨ ਕਰ ਰਹੇ ਹਾਂ ਇਹ ਠੀਕ ਹੈ ਵੀ ਹੁਣ ਆ ਕੇ ਸਾਡਾ ਪੰਜਾਬੀ ਜਿਹੜਾ ਸਮਾਜ ਆ ਉਹਨੇ ਕਾਫੀ ਤਰੱਕੀ ਕਰ ਲਈ ਆ ਉਹ ਆਪਣੇ ਆਪ ਨੂੰ ਹੁਣ ਠਹਿਰਾਵ ਦੀ ਸਥਿਤੀ 'ਚ ਹੈ ਠੀਕ ਹੈ ਇਹ ਅਸੀਂ ਦੇਖ ਵੀ ਰਹੇ ਹਾਂ ਵੀ ਜਿਹੜੀਆਂ ਅੱਜ ਤੋਂ 20 ਸਾਲ ਪਹਿਲਾਂ ਇੱਥੇ ਇੰਨੇ ਮੇਲ ਨਹੀਂ ਸੀ ਹੁੰਦੇ ਹੁਣ ਪਿਕਨਿਕ ਅਤੇ ਹੋਰ ਇਕੱਠ ਵਗੈਰਾ ਅੱਗੇ ਮੇਲ ਮਿਲਾਪ ਜਿਹੜਾ ਉਹ ਵੱਧ ਰਿਹਾ ਜਦੋਂ ਬਹੁਤੇ ਲੋਕਾਂ ਨਾਲ ਇੱਥੇ ਆਪਾਂ ਗੱਲ ਕਰਦੇ ਹਾਂ ਨਾ ਜਵਾਬ ਇਹ ਮਿਲਦਾ ਜੀ ਕਿ ਸਾਡੇ ਜੀਵਨ ਦਾ ਜੋ ਹੋਣਾ ਸੀ ਹੋ ਗਿਆ ਅਸੀਂ ਕੈਨੇਡਾ ਆਪਣੇ ਕਰਕੇ ਨਹੀਂ ਆਏ ਆਪਣੇ ਬੱਚਿਆਂ ਕਰਕੇ ਆਏ ਹਾਂ ਅਗਲੀ ਪੀੜ੍ਹੀ ਕਰਕੇ ਆਏ ਹਾਂ ਪਰ ਕੀ ਹੋ ਰਿਹਾ ਅਗਲੀ ਪੀੜ੍ਹੀ ਦੇ ਨਾਲ ਆਪਸੀ ਰਿਸ਼ਤਿਆਂ ਦਾ ਇਹਦੇ ਬਾਰੇ ਨਾਵਲ ਦੇ ਵਿੱਚ ਤਾਂ ਜ਼ਿਕਰ ਹੈ ਹੀ ਅਤੇ ਪਰਮਿੰਦਰਜੀਤ ਹੋਣਾ ਨੇ ਸਾਰੰਸ਼ ਕੱਢ ਕੇ ਕੀ ਲਿਖਿਆ ਪਹਿਲੀ ਅਤੇ ਨਵੀਂ ਪੀੜ੍ਹੀ ਦੇ ਸੰਸਕਾਰਕ ਵਖਰੇਵੇਂ ਇਸ ਨਾਵਲ ਦੇ ਕਥਾਨਕ ਦਾ ਮੂਲ ਆਧਾਰ ਹਨ ਸੋ ਪਹਿਲੀ ਅਤੇ ਇੱਥੋਂ ਦੀ ਜਿਹੜੀ ਜਨਮੀ ਜਨਰੇਸ਼ਨ ਹੈ ਨੌਜਵਾਨ ਉਹਨਾਂ ਦੇ ਵਿਚਕਾਰ ਕਾਫੀ ਵੱਡਾ ਗੈਪ ਹੈ ਬਹੁਤ ਵੱਡਾ ਗੈਪ ਹੈ ਅੱਛਾ ਸਭ ਤੋਂ ਵੱਡੀ ਗੱਲ ਆ ਜੇ ਮੈਂ ਕਹਾਂ ਵੀ ਮੈਂ ਜਿਸ ਪੀੜ੍ਹੀ ਨੂੰ ਨਾਲ ਸੰਬੰਧਿਤ ਹਾਂ ਹਾਂਜੀ ਜਿਹੜਾ 80ਵੇਂ ਦੇ ਗੇੜ ਦੇ ਵਿੱਚ ਆਏਗਾ ਜਿੱਦਾਂ ਹੁਣ ਮੇਰੀ 50 ਲੇਟ ਦੀ ਉਮਰ ਆ ਇਹਦੇ ਵਿੱਚ ਜੇ 25-30 ਸਾਲ ਸਮਾਂ ਬਿਤਾ ਕੇ ਆਏ ਆ ਉਹ ਪੀੜ੍ਹੀ ਇੱਕ ਸੈਂਡਵਿਚ ਪੀੜ੍ਹੀ ਬਣ ਗਈ ਖਾਦ ਦਾ ਕੰਮ ਕਰਕੇ ਅੱਛਾ ਜੀ ਕਿਉਂਕਿ ਅਸੀਂ ਦੋਨਾਂ ਸਾਡੇ ਬਜ਼ੁਰਗ ਅਤੇ ਸਾਡੇ ਜਿਹੜੇ ਬੱਚੇ ਆ ਇਹਨਾਂ ਦੋਵਾਂ ਨੂੰ ਅਸੀਂ ਆਪਣਾ ਬਰਦਾਸ਼ਤ ਕਰਨਾ ਇਹ ਆਪਸ ਦੇ ਵਿੱਚ ਇਹਨਾਂ ਦਾ ਕਮਿਊਨੀਕੇਸ਼ਨ ਜੋ ਉਹ ਆ ਘੱਟ ਆ ਅੱਛਾ ਅਤੇ ਇੱਥੇ ਉਹਦਾ ਜਿਹੜਾ ਬੱਚਾ ਉਹਨੂੰ ਜਿਹੜਾ ਜਨਮਿਆ ਇੱਥੋਂ ਦਾ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਆਪਣੀ ਸੋਚ ਨਾਲ ਉਹਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ ਚਾਹੁੰਦੇ ਹਾਂ ਅੱਛਾ ਜੀ ਪਰ ਉਹ ਸਹੂਲਤਾਂ ਨਹੀਂ ਚਾਹੁੰਦਾ ਉਹ ਸਵੈ ਚਾਹੁੰਦਾ ਠੀਕ ਹੈ ਖਾਸ ਤੌਰ 'ਤੇ ਜੈਂਡਰ ਜੋ ਆਪਣਾ ਔਰਤ ਜਾਂ ਲੜਕੀ ਹੈ ਇੱਥੋਂ ਦੀ ਉਹਨੂੰ ਅਸੀਂ ਕਿੰਨੀਆਂ ਵੀ ਸਹੂਲਤਾਂ ਦੇਈਏ ਕੁਛ ਵੀ ਕਰੀਏ ਪਰ ਸਾਡੇ ਕਿਤੇ ਨਾ ਕਿਤੇ ਮਨ ਦੇ ਵਿੱਚ ਸਾਡੇ ਬੋਲਬਾਣੀ 'ਚ ਸਾਡੇ ਵਿਹਾਰ ਦੇ ਵਿੱਚ ਅਸੀਂ ਇਹ ਉਹਨੂੰ ਪ੍ਰਭਾਵ ਦੇ ਦਿੰਦੇ ਹਾਂ ਵੀ ਭਾਵੇਂ ਤੂੰ ਲੜਕੀ ਆ ਪਰ ਤੂੰ ਚਿੰਤਾ ਨਾ ਕਰ ਮੈਂ ਹੈਗਾ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਉਹ ਕਹਿੰਦੀ ਮੈਂ ਸਵੈ ਵਾਂ ਮੈਨੂੰ ਇੱਕ ਔਰਤ ਹੋਣ ਇੱਕ ਲੜਕੀ ਹੋਣ ਦਾ ਮਾਣ ਜਿਹੜਾ ਨਾ ਉਹ ਦੇਣਾ ਪੈਣਾ ਠੀਕ ਹੈ ਜੀ ਕੁਲਜੀਤ ਹੋਣਾ ਨੇ ਪਰਮਿੰਦਰਜੀਤ ਹੋਣੀ ਅੱਗੇ ਲਿਖਦੇ ਆ ਕਿ ਕੁਲਜੀਤ ਨੇ ਬੜੇ ਬੇਬਾਕ ਅੰਦਾਜ਼ ਵਿੱਚ ਪ੍ਰਵਾਸੀ ਪੰਜਾਬੀ ਰਹਿਤਲ ਦੀ ਦੋਗਲੀ ਮਾਨਸਿਕਤਾ ਸਾਕਾਰ ਕੀਤੀ ਹੈ ਦੋਗਲੀ ਮਾਨਸਿਕਤਾ ਹਾਂ ਦੋਗਲੀ ਮਾਨਸਿਕਤਾ ਨੂੰ ਤੁਸੀਂ ਆਪਾਂ ਇੱਥੇ ਇਸ ਤਰ੍ਹਾਂ ਦੇਖ ਸਕਦੇ ਹਾਂ ਵੀ ਜੋ ਅਸੀਂ ਹੈ ਉਹ ਅਸੀਂ ਕਹਿੰਦੇ ਨਹੀਂ ਅੱਛਾ ਜੀ ਜੋ ਅਸੀਂ ਕਹਿੰਦੇ ਹਾਂ ਉਹ ਅਸੀਂ ਹੈ ਨੇ ਅੱਛਾ ਜੀ ਅਤੇ ਇਹ ਚੀਜ਼ ਜਿਹੜੀ ਹੈ ਇਹ ਸਗੋਂ ਅਸੀਂ ਬਾਹਰ ਨਹੀਂ ਕਰਦੇ ਠੀਕ ਅਸੀਂ ਸਗੋਂ ਆਪਣੇ ਘਰ ਪਰਿਵਾਰ ਦੇ ਵਿੱਚ ਇਸ ਚੀਜ਼ ਦਾ ਇੰਨਾ ਵਿਸਥਾਰ ਕਰ ਲਿਆ ਕਿ ਸਾਡੇ ਜਿਹੜੇ ਬੱਚੇ ਆ ਉਹ ਸਾਡੇ ਨਾਲ ਟੁੱਟ ਰਿਹਾ ਇਹਨੂੰ ਆਪਾਂ ਇੱਦਾਂ ਕਹਿ ਸਕਦੇ ਹਾਂ ਵੀ ਸਾਡਾ ਬੱਚਿਆਂ ਨਾਲ ਜਿਹੜਾ ਸੰਵਾਦ ਹੈ ਕਮਿਊਨੀਕੇਸ਼ਨ ਠੀਕ ਹੈ ਵੇ ਆਫ ਕਮਿਊਨੀਕੇਸ਼ਨ ਉਹ ਜੇ ਟੁੱਟ ਨਹੀਂ ਗਿਆ ਤੇ ਇੰਨਾ ਪੇਤਲਾ ਵਾ ਵੀ ਅਸੀਂ ਬੈਠ ਕੇ ਉਹਨਾਂ ਨਾਲ ਸੰਚਾਰ ਕਰਨ ਦੀ ਸਥਿਤੀ ਵਿੱਚ ਨਹੀਂ ਹੈ ਨਹੀਂ ਹੈ ਠੀਕ ਹੈ ਜੀ ਬਹੁਤ ਬਹੁਤ ਮੈਂ ਤੁਹਾਨੂੰ ਇੱਕ ਉਦਾਹਰਣ ਦੇ ਸਕਦਾ ਪਰ ਸ਼ਾਇਦ ਕੋਈ ਨਹੀਂ ਦਿਓ ਉਦਾਹਰਣ ਇੱਕ ਉਦਾਹਰਣ ਹੈ ਵੈਸੇ ਉਸ ਨਾਲ ਮੈਂ ਵੀ ਸਹਿਮਤ ਨਹੀਂ ਗਾ ਮੇਰਾ ਇੱਕ ਅਮੈਰੀਕਾ ਦਾ ਦੋਸਤ ਸੀ ਔਰਤ ਹੈ ਅਤੇ ਉਹਨੇ ਇੱਥੇ ਕਾਫੀ ਸਮੇਂ ਤੋਂ ਲੇਖਕ ਵੀ ਆ ਅਤੇ ਸਮਾਂ ਬਿਤਾਇਆ ਉਹਨੇ ਗੱਲ ਸੁਣਾਈ ਵੀ ਉਹਨੂੰ ਫੋਨ ਆਇਆ ਉਹਦੀ ਬੇਟੀ ਦਾ ਫੋਨ ਆਇਆ ਤਾਂ ਉਹਨੇ ਕਿਹਾ ਡੈਡ ਵਧਾਈ ਹੋਵੇ
ਅਤੇ ਤੁਸੀਂ ਨਾਨਾ ਬਣਨ ਵਾਲੇ ਹੋ। ਅੱਛਾ ਜੀ। ਅਤੇ ਉਹ ਖੁਸ਼ ਹੋਇਆ, ਉਹਨੇ ਜਾ ਕੇ ਦੁਬਾਰਾ ਉਹਨੇ ਵੀ ਵਧਾਈ ਦਿੱਤੀ ਅਤੇ ਨਾਲ ਕੋਈ ਹੋਰ ਬੈਠਿਆ ਸੀ। ਜਦੋਂ ਉਹਨੂੰ ਪਤਾ ਲੱਗਾ ਤਾਂ ਉਹਨੇ ਪੁੱਛਿਆ ਵੀ ਇਹ ਕਦੋਂ ਕੀ ਗੱਲ ਆ, ਵੀ ਇਹਦਾ ਹਸਬੈਂਡ ਕਿੱਥੇ ਆ? ਕਹਿੰਦਾ ਮੈਨੂੰ ਨਹੀਂ ਪਤਾ ਇਹਦਾ ਹਸਬੈਂਡ ਕੌਣ ਆ। ਜੀ ਇਹ ਕਿਤਨੀ ਵੱਡੀ ਗੱਲ ਆ ਵੀ ਉਹਨੇ ਇਸ ਚੀਜ਼ ਨੂੰ ਅਕਸੈਪਟ ਕਰ ਲਿਆ ਵੀ ਉਹਦੇ ਬੇਟੀ ਦੇ ਘਰ ਖੁਸ਼ੀ ਆਈ ਹੈ। ਉਹਦੀਆਂ ਕਿਸ ਕਿਸਮ ਦੀਆਂ ਉਹਦੀਆਂ ਧਾਰਨਾਵਾਂ ਨੇ, ਕਿਸ ਤਰੀਕੇ ਦਾ ਉਹਦਾ ਸੱਭਿਆਚਾਰ ਆ, ਕਿੱਧਰ ਉਹ ਜਾ ਰਹੀ ਹੈ, ਜਾਂ ਉਹਦੇ ਪਰਿਵਾਰਕ ਕਦਰਾਂ ਕੀਮਤਾਂ ਦਾ ਕੀ ਰਹਿਤਲ ਆ, ਇਸ ਚੀਜ਼ ਤੋਂ ਪਰਾਂ ਉੱਠ ਕੇ ਉਹ ਉਹਨੂੰ ਕੰਗਰੈਚੁਲੇਟ ਕਰ ਰਿਹਾ ਦਿਲੋਂ। ਬਿਲਕੁਲ ਜੀ, ਅਸੀਂ ਦਿਲੋਂ ਕਰ ਨਹੀਂ ਸਕਦੇ, ਪਰ ਇੱਥੋਂ ਦਾ ਜਿਹੜਾ ਬੱਚਾ ਵਾ ਉਹ ਕਿਸੇ ਵੀ ਹਾਲਤ ਦੇ ਵਿੱਚ ਆਪਣੇ ਸਵੈ ਨੂੰ ਛੱਡਣ ਨੂੰ ਤਿਆਰ ਹੈ। ਠੀਕ ਹੈ ਜੀ। ਸੋ ਪੰਜਾਬੀ ਸਮਾਜ ਦੇ ਵਿੱਚ ਇਹ ਗੱਲ ਮੰਨ ਲੈਣਾ ਇਸ ਤਰੀਕੇ ਦੇ ਨਾਲ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹਿਰਦਾ ਇਹਦੇ ਲਈ ਚਾਹੀਦਾ ਹੈ। ਚਲੋ ਜੀ, ਫਿਰ ਬਾਕੀ ਦਾ ਵਿਸਤਾਰ ਪੜ੍ਹਨਾ ਅਤੇ ਕਿੱਟੀ ਮਾਰਸ਼ਲ ਇਹ ਕਿਤਾਬ ਤੁਸੀਂ ਪੜ੍ਹਨੀ ਹੈ, ਔਰ ਇਸ ਦੇ ਵਿੱਚੋਂ ਕਾਫੀ ਕੁਝ ਤੁਹਾਨੂੰ ਕੈਨੇਡਾ ਦੇ ਜੀਵਨ ਬਾਰੇ ਇੱਥੇ ਆ ਕੇ ਕਿਸ ਕਿਸ ਤਰੀਕੇ ਦੇ ਨਾਲ ਕਈ ਵਾਰੀ ਸਾਡਾ ਜੀਵਨ ਹੋ ਜਾਂਦਾ ਹੈ ਉਸ ਦੇ ਬਾਰੇ ਪਤਾ ਲੱਗੇਗਾ। ਕੁਲਜੀਤ ਮਾਨ ਹੁਣਾਂ ਦੇ ਨਾਲ ਤੁਸੀਂ ਇਸ ਸਿਲਸਿਲੇ ਦੇ ਵਿੱਚ ਸੰਪਰਕ ਵੀ ਕਰ ਸਕਦੇ ਹੋ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੁਲਜੀਤ ਮਾਨ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਆਏ, ਉਹਨਾਂ ਨੇ ਆਪਣੀ ਕਿਤਾਬ ਬਾਰੇ ਕਾਫੀ ਅੱਛੀਆਂ ਗੱਲਾਂ ਦੱਸੀਆਂ ਨੇ। ਪ੍ਰੋਗਰਾਮ ਦੇ ਅਖੀਰ 'ਚ ਹੋਰ ਕੁਝ ਕਹਿਣਾ ਚਾਹੁੰਦੇ ਆਪਣੇ ਵੱਲੋਂ? ਹਾਂਜੀ, ਮੈਂ ਤਾਂ ਸਤਪਾਲ ਜੀ ਕੋਈ ਗੱਲ ਕਹਿਣੀ ਚਾਹੁੰਦਾ ਵੀ ਇਹ ਮੈਂ ਆਪਣੀ ਕਿਤਾਬ ਦੀ ਗੱਲ ਨਹੀਂ ਕਰ ਰਿਹਾ। ਹਾਂਜੀ, ਇਹ ਜੋ ਸਾਹਿਤ ਹੈ ਪੰਜਾਬੀ ਨਾਵਲ ਕਹਾਣੀ ਕਵਿਤਾ ਚੰਗਾ ਸਾਹਿਤ ਜੀ, ਇਹਦੇ ਨਾਲ ਜੁੜਨਾ ਚਾਹੀਦਾ। ਇਹ ਬਿਲਕੁਲ ਜੇ ਸਾਡੇ ਟਾਈਮ ਨਹੀਂ ਹੈ ਜਾਂ ਘੱਟ ਹੈ ਤਾਂ ਇਹਨਾਂ ਦੇ ਅੱਜ ਕੱਲ੍ਹ ਤਾਂ ਵੇ ਆਫ ਇਹਨਾਂ ਦੇ ਤਰੀਕੇ ਵੀ ਬਦਲ ਗਏ ਆ। ਬੁੱਕ ਮਿਲ ਜਾਂਦੀ ਆ, ਇਲੈਕਟ੍ਰੋਨਿਕਸ ਬੁੱਕ ਮਿਲ ਜਾਂਦੀ ਆ, ਈ ਬੁੱਕਸ ਮਿਲ ਜਾਂਦੀ ਆ। ਹਾਂਜੀ। ਅਤੇ ਇਹ ਇੱਕ ਇਹੋ ਜਿਹਾ ਖਜ਼ਾਨਾ ਹੁੰਦਾ ਸਾਹਿਤ ਜਿਹੜਾ ਸਾਡੀ ਸੋਚ ਨੂੰ, ਅਸੀਂ ਸੋਚ ਵੀ ਨਹੀਂ ਸਕਦੇ ਵੀ ਉਹ ਕਿੰਨਾ ਸਾਡੇ 'ਤੇ ਹਾਂ ਪੱਖੀ ਪ੍ਰਭਾਵ ਪਾਉਂਦੇ ਆ। ਠੀਕ ਹੈ। ਮੇਰੀ ਆਪਣੇ ਦਰਸ਼ਕਾਂ ਨੂੰ ਇਹ ਬਿਲਕੁਲ ਬੇਨਤੀ ਵੀ ਹੈ, ਮੈਂ ਮੇਰੀ ਖਾਹਿਸ਼ ਵੀ ਹੈ, ਮੇਰੀ ਵਿਸ਼ ਵੀ ਹੈ ਵੀ ਤੁਸੀਂ ਕਿਤਾਬੀ ਕਲਚਰ ਜਿਹੜਾ ਵਾ ਉਹਨਾਂ ਨਾਲ ਜੁੜਨ ਦਾ, ਠੀਕ ਹੈ ਜੀ, ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਕਿਤਾਬ ਪੜ੍ਹੋ, ਕੋਈ ਵੀ ਪੜ੍ਹੋ, ਬਹੁਤ ਮਿਹਰਬਾਨੀ। ਕਿੱਟੀ ਮਾਰਸ਼ਲ ਪੜ੍ਹਨੀ, ਕੋਈ ਵੀ ਪੜ੍ਹੋ। ਕਿੱਟੀ ਮਾਰਸ਼ਲ ਤੁਸੀਂ ਲਓ ਜੀ ਕਿਤਾਬ ਲੈਣੀ ਹੈ ਅਤੇ 416-213-8715 ਇਹਨਾਂ ਦਾ ਟੈਲੀਫੋਨ ਨੰਬਰ ਹੈ, 416-213-8715। ਸਕਰੀਨ 'ਤੇ ਲਿਖਿਆ ਸਾਡੇ ਦਰਸ਼ਕਾਂ ਨੇ ਟੈਲੀਫੋਨ ਨੰਬਰ ਨੋਟ ਵੀ ਕਰ ਲਿਆ ਹੋਵੇਗਾ, ਜ਼ਰੂਰ ਇਹਨਾਂ ਨਾਲ ਸੰਪਰਕ ਕਰਕੇ ਕਿੱਟੀ ਮਾਰਸ਼ਲ ਇਸ ਕਿਤਾਬ ਦੇ ਬਾਰੇ ਵਿਚਾਰ ਚਰਚਾ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਕਿ ਤੁਸੀਂ ਧੰਨਵਾਦ ਸਰ, ਬਹੁਤ ਮਿਹਰਬਾਨੀ। ਚਲੋ ਜੀ, ਦਰਸ਼ਕਾਂ ਦੇ ਲਈ ਅਸੀਂ ਸਵਾਲ ਲੈ ਕੇ ਹਾਜ਼ਰ ਹਾਂ। ਇਨਾਮ ਅਸੀਂ ਸੀਕੇ ਲਿਕੁਇਡੇਸ਼ਨ ਦੇ ਸਹਿਯੋਗ ਦੇ ਨਾਲ ਅੱਜ ਦੇ ਪ੍ਰੋਗਰਾਮ 'ਚ ਪੇਸ਼ ਕਰਾਂਗੇ। ਵੀ ਕਿਉਂ? ਕਿਉਂਕਿ ਕਈ ਵਾਰੀ ਇਹ ਹੁੰਦਾ ਨਾ ਜੀ ਕਿ ਕੈਨੇਡਾ ਆ ਗਏ ਹਾਂ, ਹੁਣ ਸਾਡੀ ਤੱਤੀ ਹਵਾ ਵੱਲ ਕੋਈ ਨਹੀਂ ਦੇਖਦਾ, ਦੇਖ ਸਕਦਾ, ਅਤੇ ਅਸੀਂ ਜੋ ਮਰਜ਼ੀ ਕਰੀ ਜਾਈਏ ਅਤੇ ਸਾਨੂੰ ਕੋਈ ਇੱਥੋਂ ਕੱਢ ਨਹੀਂ ਸਕਦਾ। ਹਾਂਜੀ। ਸੋ ਇਸ ਤਰੀਕੇ ਦੇ ਨਾਲ, ਲੇਕਿਨ ਕਿ ਟੋਰਾਂਟੋ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਇੱਕ 38 ਸਾਲ ਦਾ ਪੰਜਾਬੀ ਇਸ ਸਮੇਂ ਵੱਡੀ ਪਰੇਸ਼ਾਨੀ 'ਚ ਹੈ। ਉਸ ਦੀ ਪੱਕੀ ਇਮੀਗ੍ਰੇਸ਼ਨ ਕੈਂਸਲ ਹੋ ਚੁੱਕੀ ਹੈ ਅਤੇ ਜ਼ਮਾਨਤ ਦੀਆਂ ਸ਼ਰਤਾਂ ਨਾ ਮੰਨਣ ਕਰਕੇ ਜੇਲ੍ਹ 'ਚ ਬੰਦ ਹੈ। ਹਾਂਜੀ, ਨਵਾਂਸ਼ਹਿਰ ਤੋਂ ਹੈ। 1998 'ਚ ਵਿਆਹ ਕਰਵਾ ਕੇ ਬ੍ਰੈਂਪਟਨ ਆਇਆ ਸੀਗਾ ਪੱਕੇ ਤੌਰ 'ਤੇ, ਲੇਕਿਨ ਇਸ ਨੌਜਵਾਨ ਦਾ ਅਪਰਾਧਿਕ ਪਿਛੋਕੜ ਇਸ ਸਮੇਂ ਉਸ ਦੀ ਰਿਹਾਈ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ, ਜਦਕਿ ਵਾਰ ਵਾਰ ਅਪਰਾਧ ਕਰਨ ਕਰਕੇ ਉਸ ਦੀ ਪਰਮਾਨੈਂਟ ਰੈਜ਼ੀਡੈਂਸੀ ਕੈਂਸਲ ਹੋ ਚੁੱਕੀ ਹੈ। ਹੁਣ ਉਹਨੂੰ 18 ਜੁਲਾਈ ਨੂੰ ਫੜਿਆ ਗਿਆ ਸੀਗਾ। ਅੱਜ ਉਹਨੂੰ ਬੜੀ ਇੰਤਜ਼ਾਰ ਸੀ ਕਿ ਉਹਦੀ ਗਰਲਫ੍ਰੈਂਡ ਆ ਕੇ ਉਹਦੀ ਜ਼ਮਾਨਤ ਦੇਵੇਗੀ, ਉਹਦੇ ਨਾਲ ਹੀ ਕਿਤੇ ਕੰਮ ਕਰਦੀ, ਪਰ ਉਹਨੇ ਟੈਲੀਫੋਨ 'ਤੇ ਉਹਨੂੰ ਕਿਹਾ ਕਿ ਉਹ ਆਏਗੀ, ਪਰ ਉਹ ਜ਼ਮਾਨਤ ਦੇਣ ਆਈ ਨਹੀਂ, ਪੁੱਜੀ ਨਹੀਂ। ਉਹਦਾ 2-2.5 ਘੰਟੇ ਇੰਤਜ਼ਾਰ ਵੀ ਕੀਤਾ ਗਿਆ ਇਸ ਤੋਂ ਪਹਿਲਾਂ, ਲੇਕਿਨ ਕਿ ਉਹਦੀਆਂ ਦਿੱਤੀਆਂ ਗਈਆਂ ਜ਼ਮਾਨਤਾਂ ਦਾ ਕੀ ਹੋਇਆ? ਹਾਂਜੀ, ਉਹਦੇ ਆਪਣੇ ਪਰਿਵਾਰ ਵਾਲੇ ਜ਼ਮਾਨਤਾਂ ਦੇ ਕੇ ਉਹਨੂੰ ਛੁਡਵਾਉਂਦੇ ਰਹੇ, ਵਾਰ ਵਾਰ ਅਪਰਾਧ ਕਰਦਾ ਰਿਹਾ। $20,000 ਦੀ ਜ਼ਮਾਨਤ ਪਰਿਵਾਰ ਦੀ ਜ਼ਬਤ ਹੋ ਚੁੱਕੀ ਹੈ ਅਤੇ ਹੁਣ ਉਹਦੇ ਆਪਣੇ ਪਰਿਵਾਰ ਦੇ ਵਿੱਚੋਂ ਉਹਦੀ ਜ਼ਮਾਨਤ ਦੇਣ ਨੂੰ ਕੋਈ ਤਿਆਰ ਨਹੀਂ ਗਾ। ਅਤੇ ਕਹਿੰਦਾ ਇਹ ਹੈ ਜੀ ਕਿ ਮੈਨੂੰ ਪਤਾ ਹੀ ਨਹੀਂ ਲੱਗਦਾ ਰਿਹਾ, ਮੈਨੂੰ ਸਮਝ ਹੀ ਹੋਣ ਲੱਗੀ ਹੈ ਕਿ ਮੈਂ ਕੀ ਕੁਝ ਕਰਦਾ ਰਿਹਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦਾ ਜੀ ਮੈਂ ਠੀਕ ਰਹੂੰਗਾ, ਮੇਰੇ ਪਿਛਲੇ ਜੋ ਕੰਮ ਹੋ ਗਏ ਨੇ ਉਹਨੂੰ ਛੱਡੋ। ਅਤੇ ਹੁਣ ਤੱਕ ਲੇਕਿਨ ਕਿ ਕਾਫੀ ਵੱਡੀ ਜੋ ਜ਼ਿੰਦਗੀ ਦਾ ਸਮਾਂ ਹੈ ਉਹ ਜੇਲ੍ਹ ਦੇ ਵਿੱਚ ਗੁਜ਼ਾਰ ਚੁੱਕਾ ਹੈ। ਪਿਛਲੇ 1998 ਤੋਂ ਲੈ ਕੇ 2012 ਤੱਕ ਇਹੀ ਕੰਮ ਚੱਲਦਾ ਰਿਹਾ, ਕਦੀ ਆ ਗਿਆ ਜੇਲ੍ਹ 'ਚੋਂ, ਕਦੀ ਚਲਾ ਗਿਆ। PR ਕੈਂਸਲ ਕਰਵਾ ਕੇ ਘਰੋਂ ਬੇਘਰ ਹੋਇਆ ਪਿਆ ਹੈ ਅਤੇ ਹੁਣ ਸਮਝ ਆਈ ਹੈ ਕਿ ਇਹ ਕੈਨੇਡਾ ਹੈ। ਬੜੀ ਦੇਰ ਬਾਅਦ ਸਮਝ ਟਿਕਾਣੇ ਆਈ ਲੱਗਦੀ ਹੈ, ਪਰ ਹੁਣ ਤਾਂ ਉਹਦਾ ਖੇਤ ਚਿੜੀਆਂ ਚੁਹ ਚੁੱਕੀਆਂ ਨੇ, ਭਾਵ ਪਰਮਾਨੈਂਟ ਰੈਜ਼ੀਡੈਂਸੀ ਕੈਨੇਡਾ 'ਚ ਰਹਿਣ ਦਾ ਆਧਾਰ ਖੁੱਸ ਚੁੱਕਾ ਹੈ। ਸੋ ਨਸ਼ੇ ਕਾਫੀ ਕੀਤੇ, ਉਹਦੀ ਸ਼ਕਲ ਦੇਖ ਕੇ ਲੱਗਦਾ ਹੱਥ ਪੈਰ ਹਾਂਜੀ ਕੱਟੇ ਵੱਡੇ
ਨਸ਼ਿਆਂ ਦੇ ਨਾਲ ਮਾਰ ਕੇ ਅਤੇ ਬੁਰਾ ਹਾਲ। ਡੋਡੇ ਵੀ ਫੜੇ ਜਾਂਦੇ ਰਹੇ ਉਹਦੇ ਕੋਲੋਂ, ਇਹੋ ਜਿਹੇ ਕੇਸ ਵੀ ਦਰਜ ਹੋਏ, ਗਿਲਟੀ ਵੀ ਹੋਇਆ। ਅਤੇ ਹੁਣ ਉਹ ਦੋ ਗੱਲਾਂ ਹੀ ਆਖਦਾ ਕਿ ਜਾਂ ਤਾਂ ਮੈਨੂੰ ਛੱਡ ਦਿਓ ਜੇਲ੍ਹ ਦੇ ਵਿੱਚੋਂ ਇੱਥੋਂ, ਅਤੇ ਜਾਂ ਫਿਰ ਮੈਨੂੰ ਇੰਡੀਆ ਭੇਜ ਦਿਓ। ਅਤੇ ਹੁਣ ਇੰਤਜ਼ਾਰ ਉਹਦਾ ਹੋ ਰਿਹਾ ਕਿ ਜਦੋਂ ਉਹਨੂੰ ਟਰੈਵਲ ਡਾਕੂਮੈਂਟ ਮਿਲੇਗਾ ਭਾਰਤੀ ਕੌਂਸਲੇਟ ਜਨਰਲ ਦੇ ਵੱਲੋਂ, ਅਤੇ ਫਿਰ ਉਹਦੀ ਫਲਾਈਟ ਹੋਵੇਗੀ। ਅਸੀਂ ਤੁਹਾਨੂੰ ਪੁੱਛਦੇ ਹਾਂ, ਕੀ ਅੰਦਾਜ਼ਾ ਲਗਾਉਂਦੇ ਹੋ ਇਹ ਨੌਜਵਾਨ ਦੀ ਪੀ ਆਰ ਕੈਂਸਲ ਹੋਈ ਆ, ਪਰਮਾਨੈਂਟ ਰੈਜੀਡੈਂਸੀ? ਮੈਨੂੰ ਲੱਗਦਾ ਨਹੀਂ ਗਾ ਕਿ ਤੁਸੀਂ ਇਹਦਾ ਜਵਾਬ ਦੇ ਪਾਉਣਾ, ਪਰ ਪ੍ਰੋਗਰਾਮ ਦੇ ਨਾਲ ਜੁੜੇ ਰਹਿਣਾ, ਅਸੀਂ ਤੁਹਾਨੂੰ ਦੱਸਾਂਗੇ। ਪਰ ਫਿਰ ਵੀ ਜੇ ਕਿਸੇ ਦਰਸ਼ਕ ਨੇ ਠੀਕ ਅਤੇ ਢੁਕਵਾਂ ਜਵਾਬ ਦੇ ਦਿੱਤਾ, ਤਾਂ ਸੀ ਕੇ ਲਿਕੁਇਡੇਸ਼ਨ ਦੇ ਸਹਿਯੋਗ ਦੇ ਨਾਲ ਇੱਕ ਦਿਲਕਸ਼ ਤੋਹਫਾ ਅਸੀਂ ਰੱਖਿਆ ਹੋਇਆ, ਉੱਥੇ ਤੁਹਾਨੂੰ ਭੇਜਾਂਗੇ। ਟੈਲੀਫੋਨ ਨੰਬਰ ਹੈ ਪ੍ਰੋਗਰਾਮ 'ਚ ਪੇਸ਼ ਹੋਣ ਲਈ 647-7-76-26-20। ਸੋ ਕਾਫੀ ਸਾਰੇ ਕਾਰਨ ਤੁਹਾਡੀ ਸਮਝ ਦੇ ਵਿੱਚ ਆਉਂਦੇ ਹੋ ਸਕਦੇ ਹੈ, ਜਿਨ੍ਹਾਂ ਜਿਨ੍ਹਾਂ ਕਾਰਨਾਂ ਕਰਕੇ ਕਿਸੇ ਦੀ ਪਰਮਾਨੈਂਟ ਰੈਜੀਡੈਂਸੀ ਕੈਂਸਲ ਹੋ ਸਕਦੀ ਹੈ। ਪਰ ਜ਼ਰੂਰੀ ਨਹੀਂ ਗਾ ਕਿ ਜੋ ਕਾਰਨ ਤੁਹਾਡੀ ਸਮਝ ਵਿੱਚ ਆਉਂਦੇ ਹੋਣ ਉਹ ਸਾਡੇ ਅੱਜ ਦੇ ਇਸ ਸਵਾਲ ਦਾ ਜਵਾਬ ਹੋਵੇ, ਪਰ ਫਿਰ ਵੀ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਵਾਰ ਅਸੀਂ ਦੇਖਦੇ ਹਾਂ ਜੀ ਕਿ ਕਾਫੀ ਸਾਰੇ ਲੋਕ ਹਨ ਜਿਨ੍ਹਾਂ ਨੂੰ, ਹਾਂਜੀ, ਜਿਨ੍ਹਾਂ ਦੇ ਕੋਲ ਜਦੋਂ ਬਹੁਤ ਕੁਝ ਹੁੰਦਾ ਅਤੇ ਉਸ ਦੀ ਵੈਲਿਊ, ਉਸ ਦੀ ਕਦਰ ਨਹੀਂ ਹੁੰਦੀ। ਜਦੋਂ ਪਰਮਾਨੈਂਟ ਰੈਜੀਡੈਂਸੀ ਕੋਲ ਸੀਗੀ ਤਾਂ ਉਨੀ ਕਦਰ ਨਹੀਂ ਸੀ, ਅੱਜ ਬਹੁਤ ਹੈ ਕਿਉਂਕਿ ਖੁੱਸ ਚੁੱਕੀ ਹੈ। ਅਤੇ ਹੁਣ ਜਦੋਂ ਜ਼ਮਾਨਤ 'ਤੇ ਥੋੜ੍ਹੀ ਦੇਰ ਬਾਹਰ ਰਿਹਾ, 16-16 ਘੰਟੇ ਕੰਮ ਕਰਦਾ ਰਿਹਾ, ਜਿੰਨਾ ਚਿਰ ਪਰਮਾਨੈਂਟ ਰੈਜੀਡੈਂਸੀ ਕੋਲ ਸੀ ਉਦੋਂ ਤਾਂ ਵਰਕ ਪਰਮਿਟ ਦੀ ਵੀ ਲੋੜ ਨਹੀਂ ਸੀ, ਉਦੋਂ ਨਹੀਂ ਕੰਮ ਕਰਦਾ ਰਿਹਾ, ਹੈਂਜੀ, ਹੁਣ ਕੰਮ ਕਰਦਾ ਰਿਹਾ ਅਤੇ ਹੁਣ ਵਰਕ ਪਰਮਿਟ ਤੋਂ ਬਿਨਾਂ ਹੀ ਕੰਮ ਕਰਦਾ ਰਿਹਾ, ਹੈ ਨਾ ਕਮਾਲ ਦੀ ਗੱਲ। ਸੋ ਇਸ ਕਰਕੇ ਹੁਣ ਜਦੋਂ ਕਿ ਉਹ ਕੈਨੇਡਾ 'ਚ ਰਹਿ ਨਹੀਂ ਸਕਦਾ, ਕੈਨੇਡਾ 'ਚ ਰਹਿਣ ਲਈ ਉਹ ਬਹੁਤ ਅੱਛੇ ਆਪਣੇ 'ਚ ਤੋਂ ਕੰਮ ਕਰਨ ਦੇ ਲਈ ਕੋਸ਼ਿਸ਼ ਕਰਦਾ ਰਿਹਾ ਕਿ ਮੈਨੂੰ ਹੁਣ ਦੁਬਾਰਾ ਫੜਿਆ ਨਾ ਜਾਵੇ, ਮੈਨੂੰ ਇੰਡੀਆ ਭੇਜਿਆ ਨਾ ਜਾਵੇ, ਸੋ ਇਸ ਤਰੀਕੇ ਦੇ ਨਾਲ। ਲੇਕਿਨ ਕੀ ਕਾਰਨ ਕੋਈ ਅਜਿਹਾ ਤੁਹਾਡੀ ਸਮਝ ਦੇ ਵਿੱਚ ਆਉਂਦਾ ਕਿ ਇਸ ਨੌਜਵਾਨ ਦੀ ਪਰਮਾਨੈਂਟ ਰੈਜੀਡੈਂਸੀ ਖੁਸ਼ੀ ਕਿਉਂ ਹੋਵੇਗੀ? ਕੁਝ ਅਜਿਹੇ ਨੌਜਵਾਨ ਵੀ ਹਨ ਜੋ ਜ਼ਿੰਦਗੀ ਦੇ ਵਿੱਚ, ਹਾਂਜੀ, ਅੱਗੇ ਵੱਧਦੇ ਨੇ, ਨਵੇਂ ਕੀਰਤੀਮਾਨ ਸਥਾਪਿਤ ਕਰਦੇ ਨੇ। ਅਜਿਹੀਆਂ ਹਨ 5 ਔਰਤਾਂ ਜਿਨ੍ਹਾਂ ਨੇ ਕਿ ਕੱਲ੍ਹ ਨੂੰ ਉਪਰਾਲਾ ਵਿੱਢਣਾ, 305 ਕਿਲੋਮੀਟਰ ਲੰਬੀ ਝੀਲ ਨੂੰ ਤੈਰ ਕੇ ਉਹਨਾਂ ਨੇ ਪਾਰ ਕਰਨਾ। 5 ਔਰਤਾਂ ਦੀ ਇਹ ਟੀਮ ਬਣੀ ਹੋਈ ਹੈ। ਓਨਟੈਰੀਓ ਦੇ ਵਿੱਚ ਅਮਰੀਕਾ ਦੀ ਸਰਹੱਦ ਦੇ ਨਾਲ ਲੱਗਦੀ ਇਹ ਵਿਸ਼ਾਲ ਝੀਲ ਜਿਹੜੀ ਹੈ, ਟੋਰਾਂਟੋ ਦੇ ਨਾਲ ਨਾਲ ਵਗਦੀ ਓਨਟੈਰੀਓ ਲੇਕ, ਜਿਹਦਾ ਨਾਂ ਪੂਰਬ ਤੋਂ ਲੈ ਕੇ ਪੱਛਮ ਤੱਕ ਇਹਨੂੰ ਤੈਰ ਕੇ ਇਸ ਝੀਲ ਨੂੰ ਪਾਰ ਕੀਤਾ ਜਾਣਾ। ਇਸ ਮੁਹਿੰਮ ਦੇ ਲਈ 5 ਔਰਤਾਂ ਦੀ ਟੀਮ ਬਣੀ ਹੈ। ਇਹਨਾਂ ਤੈਰਾਕਣਾਂ ਦੀ ਉਮਰ ਦੇਖੋ ਤੁਸੀਂ 18 ਤੋਂ ਲੈ ਕੇ 61 ਸਾਲ ਹੈ, ਜਿਨ੍ਹਾਂ ਦੇ ਵਿੱਚੋਂ 4 ਅਜਿਹੀਆਂ ਹਨ ਜਿਨ੍ਹਾਂ ਨੇ ਇਸੇ ਝੀਲ ਨੂੰ ਪਹਿਲਾਂ 52 ਕਿਲੋਮੀਟਰ ਦੀ ਚੌੜਾਈ ਨੂੰ ਟੋਰਾਂਟੋ ਤੋਂ ਲੈ ਕੇ ਨਿਆਗਰਾ ਫਾਲਸ ਤੱਕ ਪਾਰ ਕੀਤਾ ਹੋਇਆ ਤੈਰ ਕੇ, ਅਤੇ ਇੱਕ ਨੇ ਇੰਗਲਿਸ਼ ਚੈਨਲ ਨੂੰ ਜੋ ਕਿ ਫਰਾਂਸ ਤੋਂ ਲੈ ਕੇ ਇੰਗਲੈਂਡ ਤੱਕ ਵਗਦੀ ਹੈ, ਉਸ ਨੂੰ ਤੈਰ ਕੇ ਪਾਰ ਕੀਤਾ ਹੋਇਆ। ਸੋ ਅਜਿਹੀ ਇਹ ਟੀਮ ਹੈ। ਕੱਲ੍ਹ ਨੂੰ ਸਵੇਰੇ 10 ਵਜੇ ਉਹ ਝੀਲ ਨੂੰ ਪੂਰਬ ਤੋਂ ਕਿੰਗਸਟਨ ਸ਼ਹਿਰ ਤੋਂ ਸ਼ੁਰੂ ਕਰਨਗੀਆਂ ਤੈਰਨਾ, ਅਤੇ ਫਿਰ ਲਗਾਤਾਰ ਉਹਨਾਂ ਨੇ 5 ਦਿਨ ਅਤੇ 4 ਰਾਤਾਂ ਪਾਣੀ 'ਚ ਹੀ ਰਹਿਣਾ ਝੀਲ ਦੇ 'ਚ। 305 ਕਿਲੋਮੀਟਰ ਜੇ ਤੁਸੀਂ ਸਮਝਣਾ ਹੋਵੇ ਕਿ ਇਹ ਕਿੰਨਾ ਕੁ ਹੈ, ਅਤੇ ਜੇ ਫਰਜ਼ ਕਰੋ ਆਪਾਂ ਰਾਜਪੁਰੇ ਤੋਂ ਤੁਰ ਪਈਏ, ਅਤੇ ਪੰਜਾਬ ਦਾ ਇੱਕ ਕੋਨਾ ਰਾਜਪੁਰਾ, ਪੰਜਾਬ ਦਾ ਦੂਸਰਾ ਕੋਨਾ ਗੁਰਦਾਸਪੁਰ, 244 ਕਿਲੋਮੀਟਰ ਬਣਦੇ ਨੇ। ਸੋ ਪੰਜਾਬ ਦੇ ਇੱਕ ਸਿਰੇ ਤੋਂ ਚੱਲ ਕੇ ਦੂਜੇ ਤੱਕ ਚਲੇ ਜਾਈਏ, ਫਿਰ ਵੀ 300 ਕਿਲੋਮੀਟਰ ਨਹੀਂ ਬਣਦੇ। ਇਹਨਾਂ ਲੜਕੀਆਂ ਨੇ 305 ਕਿਲੋਮੀਟਰ ਦਾ ਇਹ ਜੋ ਝੀਲ ਦਾ ਪੂਰਾ ਸਫ਼ਰ ਹੈ ਇਹ ਤੈਰ ਕੇ ਤੈਅ ਕਰਨਾ, ਅਤੇ ਬੁਰਲਿੰਗਟਨ ਪਹੁੰਚਣਾ। ਇਤਿਹਾਸ ਦੇ ਵਿੱਚ ਇਸ ਝੀਲ ਨੂੰ ਇਸ ਤਰ੍ਹਾਂ ਪੂਰਬ ਤੋਂ ਲੈ ਕੇ ਪੱਛਮ ਜਾਂ ਪੱਛਮ ਤੋਂ ਲੈ ਕੇ ਪੂਰਬ ਤੱਕ ਲੰਬਾਈ ਵਾਲੇ ਪਾਸਿਓਂ ਕਦੇ ਵੀ ਪਾਰ ਕਰਨ ਦਾ ਉਪਰਾਲਾ ਹੁਣ ਤੱਕ ਨਹੀਂ ਕੀਤਾ ਗਿਆ। ਸੋ ਚੌੜਾਈ ਤੋਂ ਟੋਰਾਂਟੋ ਨਿਆਗਰਾ ਫਾਲਸ, ਨਿਆਗਰਾ ਫਾਲਸ ਟੋਰਾਂਟੋ 'ਤੇ ਬਹੁਤ ਵਾਰ ਜੋ ਇਹ ਤੈਰਿਆ ਗਿਆ, ਪਰ ਲੇਕਿਨ ਕਿ ਪਹਿਲੀ ਵਾਰ ਉਪਰਾਲਾ ਹੋ ਰਿਹਾ ਜੋ ਕੱਲ੍ਹ ਨੂੰ ਆਰੰਭ ਹੋਵੇਗਾ। ਕੀ ਕਾਰਨ ਹੋਵੇਗਾ ਕਿ ਨੌਜਵਾਨ ਦੀ ਪਰਮਾਨੈਂਟ ਰੈਜੀਡੈਂਸੀ ਕੈਂਸਲ ਹੋ ਗਈ? ਤੁਹਾਡੀ ਸਮਝ ਦੇ ਵਿੱਚ ਕੋਈ ਗੱਲ ਆਉਂਦੀ ਹੈ ਤਾਂ ਫਿਰ ਜਾਓਗੇ ਸੀ ਕਿ ਲਿਕੁਇਡੇਸ਼ਨ 'ਤੇ, ਪਰਮਾਨੈਂਟ ਰੈਜੀਡੈਂਸੀ ਕੈਂਸਲ ਹੋਣ ਦਾ ਇੱਕ ਨੌਜਵਾਨ ਦਾ, ਵਾਰ ਵਾਰ ਉਸਨੇ ਅਪਰਾਧ ਕੀਤੇ, ਵਾਰ ਵਾਰ ਜੇਲ੍ਹਾਂ ਦੇ ਵਿੱਚ ਗਿਆ, ਹੁਣ ਉਹਦੀ ਪਰਮਾਨੈਂਟ ਰੈਜੀਡੈਂਸੀ, ਕਈਆਂ ਨੂੰ ਹੁੰਦਾ ਕਿ ਕੋਈ ਗੱਲ ਨਹੀਂ ਹੁਣ ਮੇਰੀ ਜੇਬ 'ਚ ਕਾਰਡ ਆ ਗਿਆ, ਹੁਣ ਨਹੀਂ ਮੇਰਾ ਕੋਈ ਕੁਝ ਵਿਗਾੜ ਸਕਦਾ। ਕੈਂਸਲ ਹੋਣ ਦਾ ਕੋਈ ਕਾਰਨ ਤੁਹਾਡੀ ਸਮਝ ਦੇ ਵਿੱਚ ਆਉਂਦਾ ਹੋਵੇ ਤਾਂ ਕਰੋ ਟੈਲੀਫੋਨ ਪ੍ਰੋਗਰਾਮ ਦੇ ਵਿੱਚ 647-7-76-26-20। ਕੌਫੀ ਟੇਬਲ ਬੜਾ ਖੂਬਸੂਰਤ ਜੋ ਹੈ ਸੀ ਕੇ ਲਿਕੁਇਡੇਸ਼ਨ ਦੇ ਸਹਿਯੋਗ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਰੱਖਿਆ ਗਿਆ ਸਾਡੇ ਵਿਜੇਤਾ ਦੇ ਵਾਸਤੇ।
वो उन्होंने मिलेगा। एक नौजवान जिसकी परमानेंट रेजिडेंसी कैंसल हुई हुई है, जेल दे विच बंद है, तुहानू कोई कारण समझ आउंदा हो सकता कि किसी व्यक्ति की परमानेंट रेजिडेंसी कैंसल क्यों हो गई होगी? इस सवाल का भावें कि इस तक बहुत वड्डा संदेश है जिहड़ा कि असीं चाहुंदे हां कि इस सवाल के जवाब के माध्यम के नाल तुहाडे तक पहुँचे। इस दौरान लेकिन कि असीं दस देना चाहुंदे हां कि जो इंग्लैंड दे विच ये बड़ा वाद विवाद पूर्ण उन्होंने एक वीज़ा स्कीम शुरू की है कि 3,000 पाउंड ਦਾ ਬੌਂਡ ਲੈਣਾ ਸ਼ੁਰੂ ਕਰਨ ਲੱਗੇ ਨੇ, ਜਿਹੜਾ ਕਿ ਇਸੇ ਸਾਲ ਨਵੰਬਰ ਤੋਂ ਉਹਨਾਂ ਨੇ ਬੌਂਡ ਲੈਣਾ ਸ਼ੁਰੂ ਕਰਨਾ, ਜਿਹੜਾ ਕਿ ਭਾਰਤ ਦੇ ਨਾਗਰਿਕਾਂ 'ਤੇ, ਪਾਕਿਸਤਾਨ ਦੇ ਨਾਗਰਿਕਾਂ 'ਤੇ, ਬੰਗਲਾਦੇਸ਼ ਦੇ ਨਾਗਰਿਕਾਂ 'ਤੇ, ਨਾਈਜੀਰੀਆ ਦੇ ਨਾਗਰਿਕਾਂ 'ਤੇ, ਘਾਨਾ ਦੇ ਨਾਗਰਿਕਾਂ 'ਤੇ, ਸ਼੍ਰੀਲੰਕਾ ਦੇ ਨਾਗਰਿਕਾਂ 'ਤੇ ਲਾਗੂ ਹੋਵੇਗਾ। ਇਹ ਕਾਫੀ ਭਾਰਤ ਸਰਕਾਰ ਵੱਲੋਂ ਇਸ 'ਤੇ ਇਤਰਾਜ਼ ਕੀਤਾ ਜਾ ਰਿਹਾ। ਕਿਉਂ ਹੋ ਸਕਦੀ ਕਿਸੇ ਦੀ ਪਰਮਾਨੈਂਟ ਰੈਜ਼ੀਡੈਂਸੀ ਰੱਦ? ਸੁਰਸਾਗਰ ਜੀ, ਹੈਲੋ, ਬੋਲੋ ਜੀ। ਜੀ ਉੱਚੀ ਬੋਲੋ ਥੋੜ੍ਹਾ। ਹੈਲੋ, ਹਾਂਜੀ ਦੱਸੋ ਜੀ, ਤੁਸੀਂ ਗੱਲਬਾਤ ਸੁਣ ਲਈ ਜੀ ਸਾਰੀ? ਹੈਲੋ, ਇਹਨਾਂ ਨੂੰ ਲੱਗਦਾ ਆਵਾਜ਼ ਨਹੀਂ ਆਈ ਕਿਉਂਕਿ ਹੋ ਸਕਦਾ ਤੁਹਾਨੂੰ ਪੂਰੀ ਤਰ੍ਹਾਂ ਗੱਲ ਜਵਾਬ ਤੁਹਾਨੂੰ ਪਤਾ ਹੋਵੇ, ਲੇਕਿਨ ਕਿ ਥੋੜ੍ਹਾ ਜਿਹਾ ਮਨ ਦੇ ਵਿੱਚ ਬੇਯਕੀਨੀ ਵੀ ਹੋ ਸਕਦੀ ਹੈ ਕਿਉਂਕਿ ਟੈਕਨੀਕਲ ਇਹ ਆਸਪੈਕਟ ਤੋਂ, ਪਰ ਇਹਦੇ ਵਿੱਚ ਕੁਝ ਤਕਨੀਕੀ ਨਹੀਂ ਹੈ। ਜੋ ਵੀ ਗੱਲਬਾਤ ਤੁਹਾਨੂੰ ਦੱਸੀ ਗਈ ਹੈ ਨਾ, ਜਵਾਬ ਉਹਦੇ ਵਿੱਚ ਹੀ ਹੈ ਔਰ ਬੜਾ ਸਧਾਰਨ ਹੈ ਜਵਾਬ। ਜੇ ਤੁਸੀਂ ਗੱਲਬਾਤ ਧਿਆਨ ਨਾਲ ਸੁਣੀ ਆ, ਉਹਦੇ ਵਿੱਚ ਕੋਈ ਤੁਸੀਂ ਕਾਨੂੰਨ ਦੀ ਭਾਸ਼ਾ ਨਹੀਂ ਦੱਸਣੀ, ਕੋਈ ਤੁਹਾਡੇ ਲਈ ਉਹ ਇਸ ਸਵਾਲ ਦਾ ਜਵਾਬ ਦੇਣਾ ਬਿਲਕੁਲ ਔਖਾ ਨਹੀਂ ਹੈ ਕਿ ਇਹ ਨੌਜਵਾਨ ਦੀ ਜਿਹਦੀ ਤੁਹਾਨੂੰ ਗੱਲਬਾਤ ਦੱਸੀ ਗਈ ਹੈ ਪਰਮਾਨੈਂਟ ਰੈਜ਼ੀਡੈਂਸੀ ਰੱਦ ਕਿਉਂ ਹੋਈ ਹੈ, ਇਹਦਾ ਜਵਾਬ ਹੀ ਤੁਸੀਂ ਦੇਣਾ। ਕਾਨੂੰਨੀ ਪੱਖ ਤੋਂ ਕੁਝ ਦੱਸਣ ਦੀ ਲੋੜ ਨਹੀਂ, ਨਾ ਇਹ ਤੁਹਾਨੂੰ ਪੁੱਛਿਆ ਗਿਆ। ਸੁਰਸਾਗਰ ਜੀ, ਹੈਲੋ ਜੀ, ਜੀ ਬੋਲੋ ਜੀ। ਹੈਲੋ ਹਾਂਜੀ, ਮੇਰਾ ਖਿਆਲ ਹੈ ਜੀ ਜਿਹੜੀ ਕਨਵਿਕਸ਼ਨ ਹੈ 6 ਮਹੀਨੇ ਤੋਂ ਜ਼ਿਆਦਾ ਹੋ ਜਾਵੇ, 6 ਮਹੀਨੇ ਤੋਂ ਜ਼ਿਆਦਾ ਕਨਵਿਕਸ਼ਨ ਹੋ ਜਾਵੇ ਤੇ ਉਹਦੀ ਇਮੀਗ੍ਰੇਸ਼ਨ ਕੈਂਸਲ ਕਰ ਦਿੱਤੀ। ਅੱਛਾ ਅੱਛਾ, ਤੁਹਾਡਾ ਕਹਿਣ ਦਾ ਭਾਵ ਹੈ ਵੀ ਉਹਨੂੰ 6 ਮਹੀਨੇ ਤੋਂ ਜ਼ਿਆਦਾ ਸਜ਼ਾ ਹੋਊਗੀ ਅਤੇ ਉਹਦੀ ਪਰਮਾਨੈਂਟ ਰੈਜ਼ੀਡੈਂਸੀ ਜਾਂਦੀ ਰਹੀ, ਠੀਕ ਹੈ ਨਾ? ਹਾਂਜੀ ਹਾਂਜੀ ਹਾਂਜੀ। ਕੌਣ ਬੋਲ ਰਹੇ ਹੋ? ਮੈਂ ਬਾਬਾ ਬੋਲ ਰਿਹਾ ਜੀ। अच्छा जी, बहुत मेहरबानी। जे इदा होया तो फिर जाओगे सीके लिक्विडेशन ते, पर फिर भी देखते हैं साढ़े को जी लाइना ते साढ़े दर्शक ते स्रोते आ रहे ने, कमाल दी गल है। ये है जी बहुत महत्वपूर्ण है जानना, 6 महीने तो ज़्यादा तुहानू सज़ा होगी, रेजिडेंसी रद्द होएगी, तुसी अपील भी नहीं कर सकते। ये है नवा कानून इस नौजवान की रेजिडेंसी, लेकिन क्यों क्यों खुशी है जरा जवाब नू ध्यान नाल सोच के देना। सुरसागर जी, हेलो। हेलो जी, भैन जी की हेलो जी, बोलो। हेलो, हाँ जी जी, दसो बोलो। हाँ जी भैन जी, सत श्री अकाल, अगे चलिए फिर। हेलो जी, दसो। हेलो वीर जी, सत श्री अकाल। सत श्री अकाल। हाँ जी वीर जी, ये जेड़ा है ना व्यक्ति जी जमानत रद्द हो गई ते भी कैंसल हो गई रेजिडेंसी, ये बंदा इमोशनल है। एक मिनट भैन जी, तुसी होल्ड रखो, मेनू तुहाडी आवाज़ पूरी तरह नहीं समझ आ रही जी, तुसी अपने टैलीविजन की आवाज़ करो हौली, तुहाडे वाल असीं दोबारा आने हाँ। बिल्कुल टैलीविजन की आवाज़ बंद रखना, क्योंकि जो तुहाडी कही हुई गल साडी समझ में आए, साडे दर्शकों की समझ में आए, सवाल का जवाब बड़ा महत्वपूर्ण है, तुसी सारिया लाइना ते आ जाओ। सुरसागर जी, लो जी फिर अगे चलते हैं। सुरसागर जी, हेलो जॉन साहब, सत श्री अकाल। सत श्री अकाल भाई साहब। हाँ जॉन साहब, मेरे ख्याल में 2 साल तो ज्यादा सजा होगी। 2 साल तो ज्यादा? हाँ जी जी, क्रिमिनल चार्ज लगे, 2 साल तो ज्यादा सजा होगी, तो एक कैनेडियन सिटीजन नहीं सी है। अच्छा ओके, की ना तुहाडा जी? लखा सिंह। अच्छा जी, बहुत मेहरबानी, देखते हैं। कहते जी कि इन्हों 2 साल तो ज़्यादा सज़ा हो गई है, सारिया लाइना तो तुम आए हुए हो, आप अपने जवाब दे रहे हो, लेकिन कि जो ठीक तो ढुकवा जवाब आएगा तो सीके लिक्विडेशन तो फिर तुम असी लैके जावे, उतों असी तुम एक दिलकश इनाम कॉफी टेबल थोड़े वास्ते रख्या हो। सो एक अपराधी पंजाबी ये कनेडा की पक्की इमीग्रेशन इसकी खुस गई है, वैसे तो पहला नहीं गा जी खुशी है, खुशदियाँ रेंदियां ने तुम्हें, लेकिन कि बहुती बारी शायद इन्होंने गलों का पता नहीं लगता,
ਪਤਾ ਨਾ ਲੱਗਦਾ ਹੋਣ ਕਰਕੇ ਹੀ ਕਈਆਂ ਨੂੰ ਲੱਗਦਾ ਰਹਿੰਦਾ ਕਿ ਆਪਾਂ ਕੈਨੇਡਾ ਆ ਗਏ ਹਾਂ, ਸਾਡੀ ਤੱਤੀਵਾਹ ਵੱਲ ਵੀ ਨਹੀਂ ਕੋਈ ਦੇਖ ਸਕਦਾ, ਸਾਡਾ ਕੋਈ ਕੁਝ ਵਿਗਾੜ ਹੀ ਨਹੀਂ ਸਕਦਾ, ਅਸੀਂ ਜਿੱਦਾਂ ਮਰਜ਼ੀ ਚੋਰੀਆਂ ਸਟੋਰਾਂ 'ਚੋਂ ਕਰੀ ਚੱਲੀਏ। ਹਾਂਜੀ, ਇਹੋ ਜਿਹੀਆਂ ਕਈ ਵਾਰੀ ਗੱਲਾਂ ਬਾਤਾਂ ਲੈ ਕੇ ਦਿਮਾਗਾਂ 'ਚ ਅਸੀਂ ਘੁੰਮਦੇ ਰਹਿੰਦੇ ਹਾਂ। ਇਹ ਲੜਕਾ ਨੌਜਵਾਨ ਬੜਾ ਹੁਣ ਵੈਸੇ ਉਦਾਸ ਹੈ, ਅੱਖਾਂ 'ਚ ਕੁਛ ਹੁਣ ਦੇ ਕੇ ਰੋਂਦਾ ਹੈ। ਇੰਡੀਆ ਹੀ ਭੇਜ ਦਿਓ ਕਹਿੰਦਾ, ਹੋਰ ਕੁਝ ਨਹੀਂ ਤਾਂ ਜੇਲ੍ਹ ਦੇ ਵਿੱਚੋਂ। ਹਾਂਜੀ, ਉੱਥੇ ਕੋਈ ਵੀ ਨਹੀਂ ਗੱਲ ਇੱਕ ਨੂੰ ਦਾ, ਪਰ ਫਿਰ ਵੀ ਪਰਮਾਨੈਂਟ ਰੈਜ਼ੀਡੈਂਸ ਨੌਜਵਾਨ ਦੀ ਕੈਂਸਲ ਹੋਈ ਹੈ, ਕਿਉਂ ਹੋਈ ਹੋਵੇਗੀ? ਬੜਾ ਸਪਸ਼ਟ ਸਿੰਪਲ ਸਧਾਰਨ ਜਵਾਬ ਹੈ। ਸੁਰ ਸਾਗਰ ਜੀ, ਹੈਲੋ ਜੀ, ਉੱਚੀ ਬੋਲੋ ਭਾਈ ਸਾਹਿਬ। ਹੈਲੋ ਜੀ, ਬੋਲੋ। ਹਾਂਜੀ, ਇਹ ਲੜਕਾ ਜਿਹੜਾ ਹੈ ਇਹ ਇੰਡੀਅਨ ਡਿਪਲੋਮੈਟ ਦੇ ਨਾਲ ਆਇਆ ਸੀ ਕੋਈ ਨੌਕਰ, ਇਹ ਉਸਦਾ ਲੜਕਾ ਹੈ, ਇਸ ਨੂੰ ਇੱਥੇ ਪੈਦਾ ਹੋ ਗਿਆ ਕਿ ਇਹਨੂੰ ਅਲਾਊਡ ਨਹੀਂ ਹੈ ਇੱਥੋਂ ਦੀ ਸਿਟੀਜ਼ਨਸ਼ਿਪ, ਇਸ ਕਰਕੇ ਇਹਨੂੰ ਵਾਪਸ ਭੇਜਿਆ ਜਾ ਰਿਹਾ। ਅੱਛਾ ਜੀ, ਕੌਣ ਬੋਲ ਰਹੇ ਹੋ? ਮੈਂ ਹਰਦੇਵ ਸਿੰਘ ਬੋਲ ਰਿਹਾ ਜੀ। ਅੱਛਾ ਜੀ, ਹਰਦੇਵ ਸਿੰਘ ਜੀ, ਵੈਸੇ ਉਸ ਲੜਕੇ ਦੀ ਗੱਲ ਨਹੀਂ ਹੋ ਰਹੀ, ਉਹ ਆਟੋਵਾ ਦਾ ਲੜਕਾ ਹੈ, ਬਹੁਤ ਮਿਹਰਬਾਨੀ ਤੁਹਾਡੀ ਉਹਦੀ। ਦੇਖੋ, ਤਾਂ ਹੀ ਤੁਹਾਨੂੰ ਅਸੀਂ ਕਹਿੰਦੇ ਕਿ ਗੱਲ ਬਾਤ ਧਿਆਨ ਨਾਲ ਸੁਣਿਆ ਕਰੋ। ਉਹਦੀ ਪਰਮਾਨੈਂਟ ਰੈਜ਼ੀਡੈਂਸੀ ਰੱਦ ਨਹੀਂ ਹੋਈ ਆਟੋਵਾ ਵਾਲੇ ਦੀ, ਬਦਲਾ ਕੋਟੀ ਦੀ, ਉਹਦੀ ਸਿਟੀਜ਼ਨਸ਼ਿਪ ਰੱਦ ਹੋਈ ਹੈ। ਹੋਈ ਤਾਂ ਅਪਰਾਧ ਕਰਕੇ ਹੀ ਹੈ, ਕਿਉਂਕਿ ਨਹੀਂ ਤਾਂ ਉਹਨੂੰ, ਚਲੋ ਭਾਵੇਂ ਉਹ ਡਿਪਲੋਮੈਟ ਦਾ ਬੇਟਾ ਸੀਗਾ ਪਰ ਕੈਨੇਡਾ ਦੀ ਖੁੱਲ੍ਹ ਦਿਲੀ ਦੇਖੋ, ਉਹਨੂੰ ਸਿਟੀਜ਼ਨਸ਼ਿਪ ਫਿਰ ਵੀ ਦੇ ਦਿੱਤੀ ਸੀ। ਪਰ ਉਹ ਵੀ ਵਾਰ ਵਾਰ ਅਪਰਾਧ ਕਰਨੋਂ ਰੁਕਿਆ ਨਹੀਂ, ਇੱਕ ਅਪਰਾਧ ਦੀ ਸਜ਼ਾ ਖਤਮ ਹੋਈ, ਬਾਹਰ ਆਇਆ, ਦੂਜਾ ਕਰਕੇ ਫਿਰ ਜੇਲ੍ਹ 'ਚ। ਅਤੇ ਅਕਸਰ ਫਿਰ ਹੁਣ ਤੁਹਾਡੇ ਘਰ ਦੇ ਵਿੱਚ ਆ ਕੇ ਕੋਈ ਬੰਦਾ ਤੁਹਾਡਾ ਸਮਾਨ ਹੀ ਤੋੜੀ ਜਾਵੇ, ਤੁਹਾਨੂੰ ਮਾਰੀ ਕੁੱਟੀ ਚੱਲੇ, ਤੁਸੀਂ ਉਹਨੂੰ ਘਰ ਵਿੱਚ ਕਿੰਨੀ ਦੇਰ ਰੱਖੋਗੇ? ਇਸੇ ਕਰਕੇ ਕੈਨੇਡਾ ਦੇਸ਼ ਨੂੰ ਚਲਾਉਣ ਵਾਲੇ ਲੋਕਾਂ ਦੇ ਸਬਰ ਦਾ ਪਿਆਲਾ ਵੀ ਕਿਤੇ ਨਾ ਕਿਤੇ ਤਾਂ ਫਿਰ ਭਾਰੀ ਜਾਂਦਾ ਜਦੋਂ ਸਾਨੂੰ ਭੱਲ ਨਹੀਂ ਪਚਦੀ। ਸੋ ਬਦਲਾ ਕੁੱਟੀ ਵਾਲਾ ਕੇਸ ਨਹੀਂ ਆ ਜੀ, ਪਹਿਲੀ ਗੱਲ ਉਹਦੀ ਪੀ ਆਰ ਕੈਂਸਲ ਨਹੀਂ ਹੋਈ, ਉਹਦੀ ਸਿਟੀਜ਼ਨਸ਼ਿਪ ਕੈਂਸਲ ਹੋਈ ਹੈ, ਭਾਵੇਂ ਕੋਈ ਇੱਥੋਂ ਦਾ ਬੋਰ ਨਹੀਂ ਹੈ। ਸੁਰ ਸਾਗਰ ਜੀ, ਹੈਲੋ, ਅੱਗੇ ਚੱਲੀਏ ਜੀ। ਸੁਰ ਸਾਗਰ ਜੀ, ਹੈਲੋ, ਲਓ ਜੀ ਫਿਰ ਲੱਗਦਾ ਤੁਸੀਂ ਹੋਲਡ ਨਹੀਂ ਕੀਤਾ। ਸੁਰ ਸਾਗਰ, ਹੈਲੋ, ਬਹੁਤ ਮਿਹਰਬਾਨੀ। ਸੁਰ ਸਾਗਰ ਜੀ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਹਾਂਜੀ ਹੁਣ ਬੋਲੋ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਇਹ ਜਿਹੜਾ ਵਿਅਕਤੀ ਆ ਨਾ, ਮਤਲਬ ਇਹਨੂੰ ਸਿਟੀਜ਼ਨ ਕੀ ਰੈਜ਼ੀਡੈਂਸੀ ਮਿਲ ਗਈ, ਪਰ ਇਹ ਗਲਤੀਆਂ ਕਰਦਾ ਰਿਹਾ, ਕਿਉਂਕਿ ਇਹ ਇਮੋਸ਼ਨਲ ਟਾਈਪ ਬੰਦਾ, ਇਹ ਬ੍ਰੇਨ ਤੋਂ ਕੰਮ ਨਹੀਂ ਲੈਂਦਾ, ਆਪਣੇ ਇਮੋਸ਼ਨ ਤੋਂ, ਆਪਣੇ ਦਿਲ ਤੋਂ ਕੰਮ ਲੈਂਦਾ, ਜਿਹੜੀ ਚੀਜ਼ ਇਹਦਾ ਦਿਲ ਕਰਦਾ ਉਹ ਕਰਦਾ, ਨਾ ਕਿ ਇਹ ਸੋਚਦਾ ਕਿ ਮੈਂ ਇੱਕ ਗਲਤੀ ਨੂੰ ਵਾਰ ਵਾਰ ਕਿਉਂ ਦੁਹਰਾ ਰਿਹਾ। ਜਦੋਂ ਕੋਈ ਗਲਤੀ ਕਰਦਾ ਉਸ ਤੋਂ ਕੁਛ ਸਿੱਖਣਾ ਚਾਹੀਦਾ, ਨਾ ਕਿ ਉਸਨੂੰ ਵਾਰ ਵਾਰ ਦੁਹਰਾਉਣਾ ਚਾਹੀਦਾ। ਇਹਨੂੰ ਮਤਲਬ ਡਿਪੋਰਟ ਕਰਨਾ ਚਾਹੀਦਾ, ਕਿਉਂਕਿ ਤਾਂ ਜੋ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਕੋਈ ਸਬਕ ਮਿਲ ਸਕੇ। ਅੱਛਾ ਜੀ, ਕੀ ਨਾਂ ਤੁਹਾਡਾ? ਬਲਬੀਰ। ਬਲਬੀਰ ਕੌਰ ਭੈਣ ਜੀ, ਬਹੁਤ ਮਿਹਰਬਾਨੀ ਜੀ। ਹਾਂਜੀ ਹਾਂਜੀ, ਬਲਬੀਰ ਕੌਰ ਢਿੱਲੋਂ। ਅੱਛਾ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਬਲਬੀਰ ਕੌਰ ਜੀ ਨੇ ਆਪਣਾ ਜਵਾਬ ਸਾਨੂੰ ਲੋ ਜੀ ਦੇ ਦਿੱਤਾ ਹੈ। ਹਾਂਜੀ, ਗਲਤੀਆਂ ਤੋਂ ਸਬਕ ਨਹੀਂ ਸਿੱਖਿਆ। ਹੈਲੋ, ਤੁਸੀਂ ਬਹੁਤ ਮਿਹਰਬਾਨੀ, ਟੈਲੀਵਿਜ਼ਨ ਦੀ ਆਵਾਜ਼ ਜ਼ਰੂਰ ਘੱਟ ਰੱਖੋ, ਤਾਂ ਕਿ ਤੁਹਾਡਾ ਵੀ ਸਮਾਂ ਬੜਾ ਕੀਮਤੀ ਹੈ, ਸਾਡਾ ਵੀ, ਤਾਂ ਕਿ ਇੱਧਰੋਂ ਗੱਲ ਜਿਹੜੀ ਹੈ ਪਹੁੰਚ ਸਕੇ ਸਾਡੇ ਦਰਸ਼ਕਾਂ ਤੱਕ। ਕਹਿੰਦੇ ਨੇ ਜੀ ਕਿ ਇਹਨਾਂ ਨੇ ਨਾ ਆਪਣੇ ਗਲਤੀਆਂ ਤੋਂ ਸਬਕ ਨਹੀਂ ਸਿੱਖਿਆ। ਹਾਂਜੀ, ਵਾਰ ਵਾਰ ਗਲਤੀਆਂ ਕੀਤੀਆਂ ਹੈ, ਹੁੰਦਾ ਕਈ ਵਾਰੀ ਇੱਦਾਂ ਹੀ ਆ ਜੀ ਬਹੁਤਿਆਂ ਦੇ ਨਾਲ, ਜਿਨ੍ਹਾਂ ਦੀ ਵੈਸੇ ਪਰਮਾਨੈਂਟ ਰੈਜ਼ੀਡੈਂਸੀ ਰੱਦ ਹੁੰਦੀ ਹੈ, ਅਤੇ ਉਹ ਗਲਤੀਆਂ ਤੋਂ ਸਬਕ ਨਹੀਂ ਸਿੱਖਦੇ। ਸੁਰ ਸਾਗਰ ਜੀ, ਲਓ ਜੀ ਤੁਸੀਂ ਵੀ ਫਿਰ ਆਵਾਜ਼ ਨਹੀਂ ਕੱਟ ਕੀਤੀ, ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਗੱਲ ਸਾਡੇ ਤੱਕ ਪਹੁੰਚੇ, ਅਤੇ ਜਿਹੜੀ ਸਾਡੀ ਗੱਲ ਤੁਹਾਡੇ ਤੱਕ ਪਹੁੰਚੇ। ਸੁਰ ਸਾਗਰ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਭਾਈ ਸਾਹਿਬ, ਕੀ ਹਾਲ ਹੈ ਜੀ? ਹਾਂਜੀ, ਠੀਕ ਠਾਕ ਜੀ। ਜੀ ਦਿਓ ਜਵਾਬ ਜੀ। ਹਾਂਜੀ, ਉਹ ਬਾਈ ਜੀ ਇਹਦੀ ਇਸ ਕਰਕੇ ਹੋਈ ਆ ਮੁੰਡੇ ਦੀ ਕੈਂਸਲ, ਅੱਗੇ ਇਹਦੀਆਂ ਉਹ ਜਵਾਕ ਕਰਦੇ ਰਹੇ ਨੇ, ਇਹ ਲੋਕ ਉਹ ਕੈਂਸਲ ਹੁੰਦੀਆਂ ਰਹੀਆਂ, ਜਬਤ ਹੁੰਦੀਆਂ ਰਹੀਆਂ ਇਹਦੀਆਂ। ਹੁਣ ਕੋਈ ਨਹੀਂ ਇਹਦੀ, ਕਿਸੇ ਨੇ ਉਹ ਹਮ ਵੀ ਨਹੀਂ ਭਰੀ ਜੀ। ਭਾਈ ਸਾਹਿਬ, ਹਾਂਜੀ, ਕੀ ਨਾਂ ਤੁਹਾਡਾ, ਕੌਣ ਬੋਲ ਰਹੇ ਹੋ? ਮੈਂ ਗੁਰਮੀਤ ਬੋਲਦਾ ਜੀ। ਕੁਲਦੀਪ ਸਿੰਘ ਜੀ? ਗੁਰਮੀਤ ਸਿੰਘ ਜੀ। ਗੁਰਮੀਤ ਸਿੰਘ ਜੀ, ਠੀਕ ਹੈ ਜੀ, ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੈ ਜੀ, ਬਹੁਤ ਮਿਹਰਬਾਨੀ। ਲਓ ਜੀ ਫਿਰ ਸਾਡੇ ਕੋਲ ਭਾਵੇਂ ਲਾਈਨਾਂ 'ਤੇ ਤੁਸੀਂ ਹੋ, ਪਰ ਕਿਉਂਕਿ ਅਸੀਂ ਜਵਾਬ ਤੁਹਾਡੀ ਸੇਵਾ ਦੇ ਵਿੱਚ ਥੋੜ੍ਹਾ ਜਿਹਾ, ਹਾਂਜੀ, ਵਿਸਥਾਰ ਪੇਸ਼ ਕਰਨਾ ਚਾਹੁੰਦੇ ਹਾਂ ਕਿ ਇਹ ਅਪਰਾਧੀ ਹੈ, ਪੰਜਾਬੀ ਹੈ ਨੌਜਵਾਨ। ਕਈ ਵਾਰੀ ਅਸੀਂ ਕਹਿੰਦੇ ਨੇ ਜੀ ਅਪਰਾਧ ਤਾਂ ਸਾਰੇ ਹੀ ਕਰਦੇ ਆ, ਸਾਡੀ ਇਕੱਲੀ ਕਮਿਊਨਿਟੀ ਨਹੀਂ ਕਰਦੀ, ਪਰ ਜੇ ਕੋਈ ਹੋਰ ਅਪਰਾਧ ਕਰਦਾ ਤਾਂ ਮਤਲਬ ਇਹ ਨਹੀਂ ਗਾ ਵੀ ਜੇ ਅਸੀਂ ਵੀ ਕਰੀਏ ਤਾਂ ਫਿਰ ਉਹ ਠੀਕ ਆ।
ਸਾਨੂੰ ਉਹਦੇ ਗੱਲ ਹੀ ਨਹੀਂ ਕਰਨੀ ਚਾਹੀਦੀ, ਇੱਦਾਂ ਨਹੀਂ ਹੈ। ਮੈਂ ਇਹ ਸਮਝਦਾ ਕਿ ਕਿਸੇ ਹੋਰ ਵੱਲ ਉਂਗਲ ਕਰਨ ਦੀ ਬਜਾਏ ਸਾਨੂੰ ਸਭ ਤੋਂ ਪਹਿਲਾਂ ਆਪਣੇ ਵੱਲ ਉਂਗਲ ਕਰਨੀ ਚਾਹੀਦੀ ਹੈ, ਆਪਣੇ ਆਪ ਨੂੰ ਠੀਕ ਕਰਨਾ ਚਾਹੀਦਾ, ਫਿਰ ਦੂਸਰੀਆਂ ਕਮਿਊਨਿਟੀਆਂ ਦੀ ਵੀ ਸਾਨੂੰ ਗੱਲ ਕਰ ਲੈਣੀ ਚਾਹੀਦੀ ਹੈ। ਸੋ ਨਵਾਂ ਸ਼ਹਿਰ ਤੋਂ ਆਇਆ ਹੋਇਆ ਇਹ ਨੌਜਵਾਨ 18 ਜੁਲਾਈ ਨੂੰ ਇਹਨੂੰ ਫੜਿਆ, $20,000 ਦੀ ਇਹਦੀ ਜ਼ਮਾਨਤ ਪਹਿਲਾਂ ਇੱਕ ਵਾਰੀ ਜ਼ਬਤ ਹੋ ਚੁੱਕੀ ਹੈ। ਹੁਣ ਤਾਂ ਟੋਰਾਂਟੋ ਦੇ ਵਿੱਚ ਜੋ ਬੇਲ ਪ੍ਰੋਗਰਾਮ ਹੈ ਉਹਨਾਂ ਨੇ ਵੀ ਇਸ ਦੀ ਜ਼ਮਾਨਤ ਕੈਂਸਲ ਕਰ ਦਿੱਤੀ ਕਿਉਂਕਿ ਦਸੀਆਂ ਤਰੀਕਾਂ 'ਤੇ ਪਹੁੰਚਦਾ ਨਹੀਂ ਸੀਗਾ। ਫਿਰ ਇਹਨੂੰ ਕਮਾਲ ਦਾ ਇਹ ਸਵਾਲ ਪੁੱਛਿਆ ਗਿਆ ਵੀ ਤੂੰ ਇਹ ਇੰਨਾ ਕੁਛ ਕੀਤਾ, ਇੰਨੇ ਸਾਲ ਹੋ ਗਏ ਤੈਨੂੰ ਲਗਾਤਾਰ, ਤੂੰ ਜੇਲ੍ਹਾਂ ਵਿੱਚ ਹੀ ਆ, ਕਦੀ ਆ ਜਾਂਦਾ ਕਦੀ ਚਲੇ ਜਾਂਦਾ, ਇਹ ਕੀ ਗੱਲ ਹੈ? ਇੱਦਾਂ ਦੇ ਬੁਰੇ ਤਾਂ ਕਈ ਲੋਕ ਪੰਜਾਬ ਦੇ ਵਿੱਚ ਰਹਿੰਦੇ ਨਹੀਂ ਹੁੰਦੇ, ਉੱਥੇ ਬੜਾ ਵਧੀਆ ਜੀਵਨ ਆਪਣਾ ਹੈ ਜੀ, ਪੇਂਡੂ ਮਾਹੌਲ ਹੁੰਦਾ, ਆਪਾਂ ਕਿੰਨੇ ਵਧੀਆ ਰਹਿੰਦੇ ਹਾਂ, ਇੱਥੇ ਆ ਕੇ ਕਿੱਦਾਂ ਦੇ ਉਪੱਧਰੀ ਅਸੀਂ ਹੋ ਜਾਂਦੇ ਹਾਂ। ਕਹਿੰਦਾ ਜੀ ਮੈਨੂੰ ਕੁਛ ਅਪਰਾਧ ਕਰਨ ਤੋਂ ਬਾਅਦ ਪਤਾ ਲੱਗਾ ਵੀ ਇਹ ਕੈਨੇਡਾ ਆ, ਮੈਨੂੰ ਸਮਝ ਹੀ ਨਹੀਂ ਆਈ ਵੀ ਇਹ ਕੈਨੇਡਾ ਆ। ਹੈਂ ਜੀ, ਇਹੋ ਜਿਹੇ ਅਪਰਾਧ ਤਾਂ ਆਪਾਂ ਪੰਜਾਬ 'ਚ ਰਹਿ ਕੇ ਵੀ ਨਹੀਂ ਕਰਦੇ, ਵੈਸੇ ਜਿਹੋ ਜਿਹੇ ਕਿਵਰ ਚੰਦ ਅਸੀਂ ਇੱਥੇ ਚੜ੍ਹਦੇ ਹਾਂ। ਸੋ ਮੈਨੂੰ ਬਹੁਤ ਦੇਰ ਬਾਅਦ ਕਹਿੰਦਾ ਜੀ ਜਦੋਂ ਸਾਰਾ ਕੁਛ ਮੇਰਾ ਖਰਾਬ ਹੋ ਗਿਆ ਤਾਂ ਪਤਾ ਲੱਗਾ ਵੀ ਇਹ ਕੈਨੇਡਾ ਆ, ਵੀ ਇੱਥੇ ਕਾਨੂੰਨ ਨੇ ਕਾਇਦੇ ਦੇ ਵਿੱਚ ਰਹਿਣਾ ਪੈਣਾ। ਭਵਿੱਖ ਵਿੱਚ ਕਹਿੰਦਾ ਮੈਂ ਠੀਕ ਰਹੂੰਗਾ, ਅਤੇ ਜਿਹੜੀ ਪਿਛਲੀ ਮੇਰੀ ਹਿਸਟਰੀ ਆ ਉਹਦੇ ਵੱਲ ਨਾ ਜਾਓ, ਅਤੇ ਜੇਲ੍ਹਾਂ ਕੱਟ ਕੱਟ ਕੇ ਹੁਣ ਬੁਰਾ ਹਾਲ ਹੈ ਵੈਸੇ, ਅਤੇ ਵਕੀਲਾਂ ਦੇ ਖੀਸੇ ਵੀ ਕਾਫੀ ਭਰੇ ਆ ਵੀ ਤੇ ਸਮੇਂ ਦੇ ਵਿੱਚ ਵੀ ਮੈਨੂੰ ਜੇਲ੍ਹ ਨਾ ਹੋਵੇ, ਮੇਰੀ PR ਨਾ ਖੁੱਸੇ, ਜ਼ਮਾਨਤੀਆਂ ਦੀਆਂ ਰਸਵਾਈਆਂ ਵੀ ਕਾਫੀ ਕਰਵਾਈਆਂ ਕਿਉਂਕਿ ਜਿਨ੍ਹਾਂ ਆਪਣਿਆਂ ਨੇ ਹੀ ਜ਼ਮਾਨਤ ਦੇ ਦੇ ਕੇ ਛੁਡਵਾਇਆ ਸੀ ਬਾਰ ਬਾਰ, ਫਿਰ ਸਾਰੀਆਂ ਉਹਨਾਂ ਸ਼ਰਤਾਂ ਦੀ ਉਲੰਘਣਾ ਕਰ ਕਰਕੇ ਫਿਰ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ, $20,000 ਜ਼ਬਤ ਹੋਏ, ਪਰਮਾਨੈਂਟ ਰੈਜੀਡੈਂਸ ਕੈਂਸਲ ਕਰਵਾ ਕੇ ਘਰੋਂ ਬੇਕਾਰ ਹੋ ਕੇ ਹੁਣ ਸਮਝ ਆਈ ਹੈ ਜੀ ਕਿ ਕੈਨੇਡਾ ਆ ਜੇਲ੍ਹ ਦੇ ਵਿੱਚ ਬੈਠੇ ਨੂੰ। ਬੜੀ ਦੇਰ ਬਾਅਦ ਹੋਸ਼ ਠਿਕਾਣੇ ਆਈ ਹੈ, ਪਰ ਹੁਣ ਤਾਂ ਚਿੜੀਆਂ ਖੇਤ ਚੁੱਕੀਆਂ ਚੁੱਕ ਚੁੱਕੀਆਂ ਨੇ, ਨਸ਼ੇ ਲੱਗਦਾ ਨਹੀਂ ਕੁਛ ਛੱਡਿਆ ਹੋਊਗਾ, ਡੋਡੇ ਕਾਰ ਦੇ ਵਿੱਚੋਂ ਫੜੇ ਗਏ ਸੀਗੇ ਜਿਸ ਕਰਕੇ ਕੇਸ 'ਤੇ ਫਿਰ ਕੇਸ ਦਰਜ ਹੋਇਆ। ਡੋਡੇ ਜਿਸ ਵੇਲੇ ਇਸ ਦੀ ਕਾਰ ਦੇ ਵਿੱਚੋਂ ਫੜੇ ਗਏ ਤਾਂ ਕਹਿੰਦਾ ਨਹੀਂ ਜੀ ਇਹ ਡੋਡੇ ਨਹੀਂ ਗੇ, ਇਹ ਨਸ਼ਾ ਨਹੀਂ ਗਾ, ਇਹ ਤਾਂ ਪੌਪੀ ਫਲਾਵਰ ਆ, ਕੈਨੇਡਾ ਦੇ ਵਿੱਚ ਤਾਂ ਇਹ ਬੈਨ ਹੀ ਨਹੀਂ ਗੇ। ਸੋ ਇਸ ਤਰ੍ਹਾਂ ਦੀ ਢਕੌਂਸਲੇਬਾਜ਼ੀ ਅਸੀਂ ਆਪਣੇ ਦੋਸ਼ ਨੂੰ ਹਾਂਜੀ ਜਾਇਜ਼ ਠਹਿਰਾਉਣ ਦੇ ਲਈ ਕਈ ਵਾਰੀ ਵਰਤਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਬੜੇ ਵਧੀਆ ਹਾਂ ਹਾਂਜੀ ਨਾਲ ਦੀ ਨਾਲ। ਕਹਿੰਦਾ ਜੀ ਡੋਡੇ ਨਹੀਂ ਸੀਗੇ, ਪੌਪੀ ਫਲਾਵਰ ਸੀਗੇ, ਅਤੇ ਕੈਨੇਡਾ ਵਿੱਚ ਬੈਨ ਨਹੀਂ ਸੀਗੇ, ਮੇਰੀ ਕਾਰ 'ਚ ਸੀਗੇ, ਅਤੇ ਕੋਈ ਐਡੀ ਵੱਡੀ ਗੱਲ ਨਹੀਂ ਹੈ। ਸੋ ਇਹ ਗੱਲ ਕਰਨ ਦੇ ਲਈ ਵੀ ਬੜੀ ਬੇਬਾਕੀ ਅਤੇ ਹਾਂਜੀ ਸੰਗ ਵਾਲੀ ਗੱਲ ਚਾਹੀਦੀ ਹੈ। ਸੋ ਹੁਣ ਆਖਦਾ ਕਿ ਇੱਕ ਵਾਰੀ ਛੱਡ ਦਿਓ ਅਤੇ ਜਾਂ ਇੰਡੀਆ ਹੀ ਭੇਜ ਦਿਓ ਜੇਲ੍ਹ ਦੇ ਵਿੱਚੋਂ, ਅਤੇ ਹੁਣ ਪਾਸਪੋਰਟ ਮਿਲੇਗਾ ਤਾਂ ਪਤਾ ਲੱਗੇਗਾ ਕਿਉਂ ਕੈਂਸਲ ਹੋਈ ਪਰਮਾਨੈਂਟ ਰੈਜੀਡੈਂਸੀ। ਉਹਨੂੰ ਇਹ ਭੁਲੇਖਾ ਰਿਹਾ ਕਿ ਇੱਥੇ ਅਦਾਲਤਾਂ ਅਤੇ ਪੁਲਿਸ ਕੁਝ ਨਹੀਂ ਵਿਗਾੜਦੀਆਂ। ਆਪਣੇ ਬਹੁਤ ਸਾਰੇ ਲੋਕਾਂ ਦੀ ਧਾਰਨਾ ਬਣੀ ਹੈ ਨਾ ਕਿ ਜੋ ਮਰਜ਼ੀ ਕਰੀ ਜਾਓ ਇੱਥੇ ਅਦਾਲਤਾਂ ਨਹੀਂ ਕੁਝ ਕਰਦੀਆਂ, ਪੁਲਿਸ ਨਹੀਂ ਕੁਝ ਕਰਦੀ, ਫੜ ਕੇ ਲੈ ਵੀ ਗਈ ਤਾਂ ਘੰਟੇ ਬਾਅਦ ਛੱਡ ਦੂਗੀ, 2 ਘੰਟਿਆਂ ਬਾਅਦ ਛੱਡ ਦੂਗੀ। ਹਾਂਜੀ, ਪਰ ਕੰਪਿਊਟਰਾਂ ਦੇ ਵਿੱਚ ਜਿਹੜੀਆਂ 17 ਲਿਖੀਆਂ ਜਾਂਦੀਆਂ ਉਹ ਸਾਰੀ ਉਮਰ ਨਹੀਂ ਮਿਟਦੀਆਂ, ਇਹਦੇ ਬਾਰੇ ਆਪਾਂ ਸੋਚਦੇ ਨਹੀਂ ਮਹੀਨਤਾ ਦੇ ਨਾਲ। ਵਾਰ ਵਾਰ ਅਪਰਾਧ ਕਰਨਾ ਜਾਰੀ ਰੱਖਿਆ, ਉਹਨੂੰ ਭੁਲੇਖਾ ਰਿਹਾ ਕਿ ਅਦਾਲਤਾਂ ਅਤੇ ਪੁਲਿਸ ਕੁਝ ਨਹੀਂ ਵਿਗਾੜਦੀਆਂ, ਪਰ ਉਹ ਵਿਗਾੜਦੇ ਨੇ ਬੜਾ ਕੁਝ ਜਿਹੜਾ ਉਹਨਾਂ ਦੇ ਹੱਥ ਚੜ੍ਹ ਜੇ ਇੱਕ ਵਾਰੀ। ਸੋ ਵਾਰ ਵਾਰ ਅਪਰਾਧ ਕਰਨਾ ਜਾਰੀ ਰੱਖਿਆ, PR ਨੂੰ ਬਚਾਉਣ ਲਈ ਕੁਝ ਨਹੀਂ ਕੀਤਾ, ਅਪਰਾਧ ਕਰੀ ਗਿਆ, ਨਸ਼ੇ ਖਾਈ ਗਿਆ, ਸਿੱਧੇ ਰਾਹ 'ਤੇ ਨਹੀਂ ਪਿਆ। ਕਮਾਲ ਦੀ ਗੱਲ ਇਹ ਕੀਤੀ ਕਿ PR ਜਦੋਂ ਕੈਂਸਲ ਹੋਈ ਕਿਸੇ ਤਰ੍ਹਾਂ ਉਹਦੀ ਅਪੀਲ ਤਾਂ ਕਰ ਦਿੱਤੀ, ਪਰ ਅਪੀਲ ਦੀ ਜਦੋਂ ਹੀਅਰਿੰਗ ਸੀਗੀ ਉਹਦੀ ਤਰੀਕ 'ਤੇ ਗਿਆ ਹੀ ਨਹੀਂ। ਇੱਕ ਵਾਰੀ ਕੈਨੇਡਾ ਆ ਗਿਆ ਅਤੇ ਫਿਰ ਉਹਨੂੰ ਲੱਗਣ ਲੱਗਾ ਸੀਗਾ ਕਿ ਬਸ ਹੁਣ ਠੀਕ ਠਾਕ ਹੈ, ਹੁਣ ਜਿਨ੍ਹਾਂ ਨੇ ਮੈਨੂੰ ਸੱਦਿਆ ਉਹ ਵੀ ਨਹੀਂ ਮੇਰਾ ਕੁਝ ਵਿਗਾੜ ਸਕਦੇ, ਜਿਹੜੇ ਮਰਜ਼ੀ ਮੈਂ ਚੰਦ ਚਾੜੀ ਜਾਵਾਂ, ਰਹਿਣਾ ਤਾਂ ਇੱਥੇ ਹੀ ਆ। ਇੱਕ ਦੋਸ਼ ਉਸਨੇ ਅਜਿਹਾ ਵੀ ਕੀਤਾ ਸੀਗਾ ਜਿਸ 'ਤੇ ਕਿ ਬਿਨਾਂ ਜਾਣਕਾਰੀ ਤੋਂ ਗਿਲਟੀ ਪਲੀ ਕਰ ਲਿਆ। ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਕਿ ਮੈਨੂੰ ਵਕੀਲ ਨੇ ਐਂ ਕਹਿਤਾ, ਮੈਂ ਤਾਂ ਗਿਲਟੀ ਪਲੀ ਕਰ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਜੇ ਗਿਲਟੀ ਪਲੀ ਕਰ ਲਿਆ ਤਾਂ ਮੈਨੂੰ ਜੇਲ੍ਹ ਵੀ ਜਾਣਾ ਪੈਣਾ, ਮੇਰੇ 'ਤੇ ਪ੍ਰੋਬੇਸ਼ਨ ਵੀ ਲੱਗਣੀ ਆ, ਹੈਂਜੀ ਬਾਅਦ ਵਿੱਚ ਮੇਰੇ 'ਤੇ ਮੇਰੀ ਪਰਮਾਨੈਂਟ ਰੈਜੀਡੈਂਸੀ ਜਾਣ ਦਾ ਰਾਹ ਵੀ ਖੁੱਲ੍ਹ ਜਾਣਾ। ਸੋ ਇਸ ਤਰ੍ਹਾਂ ਦੇ ਸਿੱਟਿਆਂ ਨੂੰ ਪਤਾ ਕੀਤੇ ਬਿਨਾਂ ਗਿਲਟੀ ਪਲੀ ਅਸੀਂ ਕਰਦੇ ਹਾਂ ਅਤੇ ਫਿਰ ਵੱਡੇ ਸਿੱਟੇ ਹੁੰਦੇ ਨੇ। ਨਾਲ ਅਸੀਂ ਕਹਿੰਦੇ ਹਾਂ ਕਿ ਇੱਥੇ ਅਦਾਲਤਾਂ ਅਤੇ ਪੁਲਿਸ ਸਾਡਾ ਕੁਝ ਵਿਗਾੜ ਨਹੀਂ ਸਕਦੀਆਂ, ਵਿਗਾੜ ਰਹੀਆਂ ਨੇ ਉਹ ਬੜਾ ਕੁਝ, ਪਰ ਹੁਣ ਇਹ ਸਾਡੀ ਸਮਝ ਵਿੱਚ ਆਉਂਦਾ ਕਿ ਨਹੀਂ, ਇਹ ਗੱਲ ਵੱਖਰੀ ਹੈ। ਸੋ ਬਲਬੀਰ ਕੌਰ ਭੈਣ ਜੀ ਨੇ ਠੀਕ ਆਖਿਆ ਕਿ ਉਹਨੇ ਸਬਕ ਨਹੀਂ ਸਿੱਖਿਆ ਆਪਣੀਆਂ ਗਲਤੀਆਂ ਤੋਂ, ਆਪਣੀ ਪਰਮਾਨੈਂਟ ਰੈਜੀਡੈਂਸੀ ਨੂੰ ਬਚਾਉਣ ਲਈ ਉਹਨੇ ਕੁਝ ਕੀਤਾ ਨਹੀਂ, ਭਾਵੇਂ ਅਪਰਾਧ ਕੀਤੇ ਵੀ ਸੀਗੇ, ਇੱਕਦਮ ਉਹਨਾਂ ਨੇ ਕੈਂਸਲ ਨਹੀਂ ਸੀ ਸਾਰਾ ਕੁਝ ਕੀਤਾ। ਪਰ ਜਦੋਂ ਇਹ ਹਿਸਟਰੀ ਬਣੀ ਗਈ, ਇਸ ਵੇਲੇ ਫਾਈਲਾਂ ਦਾ ਪਲੰਦਾ ਐਡਾ ਵੱਡਾ ਹੈ, ਕੋਈ ਸਾਲ ਐਸਾ ਨਹੀਂ ਜਦੋਂ ਉਹ ਜੇਲ੍ਹ ਨਾ ਗਿਆ ਹੋਵੇ 1998 ਤੋਂ ਲੈ ਕੇ 2012 ਤੱਕ, ਕੋਈ ਸਾਲ ਐਸਾ ਨਹੀਂ ਜਦੋਂ ਉਹਨੇ ਚੋਰੀਆਂ ਚਕਾਰੀਆਂ ਕਰਕੇ
हाँ जी नवे तो नवे केस अपने विरुद्ध ना दर्ज करवाए होन, मनदा भी है कि सारा कुछ हाँ जी मैं किया है, तो पर मैं पता होने लगा कि कनेडा है। सो इस करके जी आस करते हैं कि कुछ ना कुछ तुहानू समझ आ गई होगी कि किवें अपने तुसीं ये कागज़ पत्र सारे बचा के रखने ने। बड़ी वड्डी एक तरीके दे नाल नियामत ही है, उन्हां लोगों को जाके पुछो जिहड़े तरसदे ने इधर आने करोड़ां, हाँ जी किसी ना किसी तरीके दे नाल आपां आ जाने हैं ते अपनियां गां उमंगां हसरतां आदतां होर तरह दियां हो जांदियां ने, अपना आप संभालिया नहीं जांदा। कई बार फिर सानू लगता लो जी सानू सद लिया तो इत्थे की हो गया, सानू वापस भेज दिओ बहुती गल आ, ते इस तरह दियां कई बार छड़प्पे असीं मारदे हाँ। सो ये लड़का लेकिन कि हुण बड़ा सियाणा वैसे अंदर बैठ के होया होया, पर लगता कि हुण संभावना नहीं है, तो हुण वह मगरे दे पै गए ने, तो वह भेज के ही वापस इहनू दम लैणगे क्योंकि इहनू बचाउण वाला तो अगे कोई आ ही नहीं रहा, कोई जमानत ही नहीं हौसला कर रहा जमानत देण दी। सो अपनी परमानेंट रेजीडेंसी इहने खवाई है अपनी गलती करके, उन्हें बचाने लिए इन्हें कुछ नहीं किया, इतों तक कि अपील की तरीक पर भी नहीं गया अपनी गलती करके। सो इस करके खुशी है, तकनीकी गल्लां कानून की गलबात दी है। बहुत बहुत धन्यवाद बलबीर कौर जी, विजेता जाणगे सी कि लिक्विडेशन ते तुसीं जिहड़े कि साडियां लाइनां ते हो, बहुत बहुत धन्यवाद। तुसीं लाइन छड्ड दिओ, असीं अगे चल नहीं सकणा क्योंकि जसप्रीत रंधावा जी का इशारा होया कि प्रोग्राम का समा समाप्त है।